वाहिगुरु जी वाहिगुरु गुरु गरीब नवाज गरीब नवाज गरीब नवाज गरीब नवाज साहिब श्री गुरु ग्रंथ साहिब जीओ महाराज आद गुरे नमः जुगाद गुरे नमः सत गुरे नमः श्री गुरुदेव श्री गुरुदेव नमः कबीर क्या जाने किब मरहेंगे कैसो मरनो होए एक साहेब मन हो ना बिसरे ता सहले मरना हुए जह मरने सब जगत तरसिया मौत तो डरे जग सारा जी जे मौत तो डरे जग सारा भगतां ने मुँह मंगली प्यारे हो प्यारे भगतां ने मुँह मंगली जेड़ी मौत तो सारा भगतां ने मुँह मंगली प्यारे ओ प्यारे भगतां ने मुँह मंगली जेड़ी मौत तो डरी जग सारा मौत तो डरे जग सारा मौत तो डरे जग सारा मौत तो डरे जग सारा जग सारा मौत तुंड रे जग सारा मौत तुंड रे जग सारा मौत तुंड रे जग सारा
रे जग सारा बेड़ी मौत को डरे जग सारा मेरे मन आनंद है प्यारे ओ प्यारे ओ भगतां ने मुँह मंग ली जेड़ी मौत को जग डरे मेरे मरिया मरने ही ते पाइए पूरन परमाना क्या जाने कब मरेंगे कैसो मरनो हुए जेकर सह मनो ना बिसरे ता सहले मरना हो जै मरने सब जग त्रासे साहिब श्री गुरु ग्रंथ साहिब महाराज उन्हां दी पाक पावन पवित्र हाजर हजूरी अंदर आप गुरसिख संगतां समूह संगतां रल करके हर साल की तरह उद्यम करते हो महान शहीद धन धन बाबा अजीत सिंह जी महाराज धन धन बाबा जुझार सिंह जी महाराज बाबा जोरावर सिंह जी बाबा फतेह सिंह जी जगत माता माता गुजरी जी सरबंस दानी धन धन साहिब श्री गुरु गोबिंद सिंह महाराज साहिब ए कमाल जिन्हां दे जिन्ने गुण गाइए उन्नी थोड़े ने जिन्ने गुण गालोंगे वो थोड़ी थोड़े ताकि कीमत कही उन्हां दे गुण हो जिन्ने बेअंत परमेश्वर दे महिमा ना जाने वेद ब्रह्मा ना जाने वेद अवतार ना जाने आने परमेश्वर पार ब्रह्म बेअंत एक गुण भी कर्मां दे नाल गाए जांदे आवा गाउण दा चक्कर सारा संपूर्ण जग नी माया विच ग्रसिया पिया माया ममता मोहनी बिन दंता जग खाया ए माया दा कितना रूप विशाल है इंसान कोई चीज खांदा होवे दंदा दे नाल चबा के खाई जांदी है पर एक माया ऐसी चीज है ये माया बिना दंदा तो इंसान नूं खांदी जांदी है माया ममता मोहनी बिन दंता जग खाया दंदा तो बिना माया जगत नूं खा रही है माया कली पैसे नूं नहीं कहिंदे माया असोने रूप अज याद मना रहे हैं साहबजादियां दी आ माया बिच भी मैं खरे सोना लगदा दाड़े कटा के मैं खरे सोना लगदा भी मैं केस कटा ले आ माया तीन गुणी माया रजो सतो ते तमो गुणी माया गुरु अर्जन देव महाराज भी एक पौड़ी ते श्लोक दे नाल समझाउणा करदे ने माया दे बारे ਆਪਾਂ ਰੋਜ਼ ਹੀ ਨਿਤਨੇਮ ਕਰਦੇ ਹਾਂ ਗੁਰੂ ਅਮਰਦਾਸ ਮਹਾਰਾਜ ਵੀ ਸਮਝਾਉਂਦੇ ਨੇ ਵੀ ਮਾਇਆ ਕੈਸੀ ਚੀਜ਼ ਹੈ ਗੁਰੂ ਅਰਜਨ ਦੇਵ ਮਹਾਰਾਜ ਪ੍ਰਮਾਣ ਦਿੰਦੇ ਨੇ ਮਹਾਰਾਜ ਕਹਿੰਦੇ ਆਵਤ ਹੁਕਮ ਬਿਨਾਸ ਹੁਕਮ ਆਗਿਆ ਭਿੰਨ ਨਾ ਕੋਏ
ਇਹ ਸਾਰਾ ਸੰਸਾਰ ਮਹਾਰਾਜ ਕਹਿੰਦੇ ਉਹਦੀ ਆਗਿਆ ਵਿੱਚ ਚੱਲ ਰਿਹਾ ਗੁਰੂ ਅਰਜਨ ਦੇਵ ਮਹਾਰਾਜ ਹੁਕਮ ਅੰਦਰ ਸਭ ਬਾਹਰ ਹੁਕਮ ਨਾ ਕੋਈ ਸਭ ਕੁਛ ਉਹਦੇ ਹੁਕਮ ਵਿੱਚ ਹੋ ਰਿਹਾ ਮਰਨ ਜੰਮਣ ਗੁਰੂ ਅਰਜਨ ਦੇਵ ਮਹਾਰਾਜ ਨੇ ਗੱਲ ਗੁਰਬਾਣੀ ਚ ਸਪਸ਼ਟ ਕੀਤੀ ਹੈ ਅੱਗੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਆਵਣ ਜਾਣਾ ਤਿੰਨ ਮਿੱਟੇ ਨਾਨਕ ਜਿਹੇ ਮਨ ਸੋਏ ਹੁਣ ਆਵ ਗੌਣ ਕੱਟਿਆ ਕਿਹਦਾ ਜਾਂਦਾ ਆਉਣਾ ਜਾਣਾ ਸਫਲ ਕੀ ਦੈ ਜਿਹਦੇ ਹਿਰਦੇ ਚ ਮਹਾਰਾਜ ਕਹਿੰਦੇ ਵਸਿਆ ਜਿਹੇ ਮਨ ਵਸਿਆ ਸੋਏ ਜਿਹਦੇ ਮਨ ਦੇ ਵਿੱਚ ਉਹ ਪਰਮੇਸ਼ਰ ਪਰਮੇਸ਼ਰ ਦੇ ਪਿਆਰਿਆਂ ਦੀ ਯਾਦ ਵਸੀ ਹੋਈ ਹੈ ਆਪਾਂ ਅੱਜ ਰਲ ਮਿਲ ਕੇ ਉਹਨਾਂ ਦੀ ਯਾਦ ਵਿੱਚ ਬੈਠੇ ਹਾਂ ਉਸ ਪੂਰਨ ਪਰਮੇਸ਼ਰ ਸਰਬੰਸਦਾਨੀ ਪਿਤਾ ਜਿਨ੍ਹਾਂ ਨੇ ਇੱਕ ਹਫ਼ਤੇ ਦੇ ਅੰਦਰ ਅੰਦਰ ਸਾਰਾ ਸਰਬੰਸ ਵਾਰਿਆ ਰਹੋ ਵਿਚਾਰ ਗੁਰੂ ਅਰਜਨ ਦੇਵ ਮਹਾਰਾਜ ਅੱਗੇ ਫਿਰ ਪੌੜੀ ਰੱਜਦੇ ਨੇ ਮਹਾਰਾਜ ਕਹਿੰਦੇ ਇਹੋ ਜੀ ਬਹੁਤ ਗਰਭ ਵਾਸਾ ਮਹਾਰਾਜ ਕਹਿੰਦੇ ਇਹ ਜੀਵ ਪਤਾ ਹੀ ਨਹੀਂ ਕਿੰਨੇ ਜੂਨਾਂ ਵਿੱਚੋਂ ਨਿਕਲ ਕੇ ਆਇਆ ਗਰਭ ਵਾਸਾ ਕਿੰਨੇ ਗਰਭਾਂ ਚ ਇਹਦਾ ਵਾਸ ਹੋਇਆ ਪਤਾ ਨਹੀਂ ਕਿੰਨੀਆਂ ਜੂਨਾਂ ਚੋਂ ਨਿਕਲ ਆਇਆ ਮੋਹ ਮਗਨ ਮਿਠ ਜੋਨ ਫਸਿਆ ਪਰ ਫਿਰ ਇਹ ਇਨਸਾਨ ਮਾਇਆ ਵਿੱਚ ਫਸ ਕੇ ਮੋਹ ਦੇ ਜਾਲ ਵਿੱਚ ਫਸ ਕੇ ਸਾਧ ਸੰਗਤ ਮਰਨ ਜੰਮਣ ਜੂਨਾਂ ਦੇ ਰੂਪ ਵਿੱਚ ਪੈ ਜਾਂਦਾ ਬੋਲੋ ਸਤਨਾਮ ਇਹਨ ਮਾਇਆ ਤ੍ਰੈਗੁਣ ਬਸ ਕਿੰਨੇ ਇਹ ਮਾਇਆ ਨੇ ਤਿੰਨੇ ਮਾਇਆ ਨੇ ਸਾਨੂੰ ਬਸ ਕੀਤਾ ਹੋਇਆ ਇਹ ਸਾਜਨ ਕਚ ਕਹੋ ਉਪਾਏ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਇਹ ਸੱਚੇ ਪਾਤਸ਼ਾਹ ਮੈਨੂੰ ਕੋਈ ਉਪਾਤਾ ਦੱਸ ਕੋਈ ਉਪਾ ਹੈ ਇਹ ਮਾਇਆ ਚੋਂ ਨਿਕਲਣ ਦਾ ਜਾਤੇ ਤਰੋ ਬਿਖਮ ਇਹ ਮਾਇਆ ਕਰ ਕਿਰਪਾ ਸਤ ਸੰਗ ਮਿਲਾਏ ਨਾਨਕ ਤਾ ਕਹਿ ਨਿਕਟ ਨਾ ਮਾਏ ਗਜ ਕੀ ਬੋਲੋ ਫਿਰ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਜੇ ਤੁਸੀਂ ਇਹ ਮਾਇਆ ਚੋਂ ਨਿਕਲ ਲੈਣਾ ਹਮ ਅਵਗਣ ਭਰੇ ਏਕ ਗੁਣ ਨਾਹੀ ਅੰਮ੍ਰਿਤ ਛਾਟ ਵਿਕਹਿ ਵਿਕ ਖਾਹੀ ਮਾਇਆ ਮੋਹ ਭਰਮ ਪੈ ਪੂਲੇ ਸੁਤ ਦਾ ਰਾਸਿਓ ਪ੍ਰੀਤ ਲਗਾਈ ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ ਤਹਿ ਮਿਲੰਤ ਜਮ ਤਰਾਸ ਮਿਟਾਈ ਕੇ ਅਰਦਾਸ ਪਾਟ ਕੀਰਤ ਕੀ ਗੁਰੂ ਰਾਮਦਾਸ ਰਾਖੋ ਸਰਨਾਈ ਐ ਸੱਚੇ ਪਾਤਸ਼ਾਹ ਇੱਕੋ ਹੀ ਰਾਸਤਾ ਗੁਰੂ ਅਰਜਨ ਦੇਵ ਮਹਾਰਾਜ ਗੁਰੂ ਸਹਿਬਾਨ ਗੁਰੂ ਕੀ ਬਾਣੀ ਸਾਨੂੰ ਦੱਸਦੀ ਹੈ ਆ ਗੁਰੂ ਕੀ ਸੰਗਤ ਜਿਹਨੂੰ ਕਰਕੇ ਵੱਡੇ ਵੱਡੇ ਮੁਗਧ ਨਰ ਕੌਡੇ ਰਾਕਸ ਵਰਗੇ ਵੀ ਦੇਵਤੇ ਬਣ ਗਏ ਗੱਜ ਕੇ ਬੋਲੋ ਮਾਇਆ ਮਮਤਾ ਮੋਹਣੀ ਬਿਨ ਦੰਤਾਂ ਜਗ ਖਾਇਆ ਕਿਸੇ ਸਮੇਂ ਸ੍ਰੀ ਕ੍ਰਿਸ਼ਨ ਭਗਵਾਨ ਨੂੰ ਅਰਜਨ ਪੁੱਛਦਾ ਹੈ ਕ੍ਰਿਸ਼ਨ ਭਗਵਾਨ ਤੁਸੀਂ ਮਾਇਆ ਮਾਇਆ ਕਰਦੇ ਰਹਿੰਦੇ ਹੋ ਇਹ ਮਾਇਆ ਹੈ ਕੈਸੀ ਕਹਿੰਦੇ ਦ੍ਰੋਪਦੀ ਰੋਟੀਆਂ ਲਾ ਰਹੀ ਸੀ ਸ਼੍ਰੀ ਕ੍ਰਿਸ਼ਨ ਭਗਵਾਨ ਲੈ ਕੇ ਕਹਿੰਦੇ ਆ ਆਪਾਂ ਸਮੁੰਦਰ ਕਿੰਨੀ ਗੇੜਾ ਦੇ ਕੇ ਆਉਂਦੇ ਆ ਇਹ ਮਾਇਆ ਪਤਾ ਕਹੀ ਕਹਿੰਦੇ ਆਪਾਂ ਸਮੁੰਦਰ ਕਿੰਨੀ ਗੇੜਾ ਦੇ ਕੇ ਆਉਂਦੇ ਆ ਚਲੋ ਮੇਰੇ ਨਾਲ ਚੱਲ ਵੜੇ ਸਮੁੰਦਰ ਤੇ ਜਾ ਕੇ ਕਹਿੰਦੇ ਇਸ਼ਨਾਨ ਕਰਨਾ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਦਾਤਨ ਕਰਨ ਲੱਗ ਗਏ ਦਾਤਨ ਕਰਦੇ ਨੇ ਕਹਿੰਦੇ ਉਸ ਉੱਥੇ ਇੱਕ ਕੌਤਕ ਰਚਾਇਆ ਕਿ ਉਹ ਅਵਤਾਰਾਂ ਦਾ ਕੀ ਹੁੰਦਾ ਉਹ ਤਾਂ ਨੇਤਰ ਕਰਕੇ ਸ੍ਰਿਸ਼ਟੀ ਸਾਜ ਦੇਣੀ ਹੈ ਨੇਤਰ ਕਰਕੇ ਸ੍ਰਿਸ਼ਟੀ ਖਤਮ ਲੈ ਕਰ ਦੇਣੀ ਹੈ ਕਹਿੰਦੇ ਅਰਜਨ ਇਸ਼ਨਾਨ ਕਰਨ ਲੱਗੇ ਸ਼੍ਰੀ ਕ੍ਰਿਸ਼ਨ ਭਗਵਾਨ ਦਾਤਨ ਕਰਦੇ ਨੇ ਕਹਿੰਦੇ ਜਿਉਂ ਹੀ ਅਰਜਨ ਨੇ ਇਸ਼ਨਾਨ ਕੀਤਾ ਸਰੋਵਰ ਵਿੱਚੋਂ ਨਿਕਲਦਾ ਸਾਸਨ ਇਸ਼ਨਾਨ ਕਰਨ ਸਾਰ ਕਹਿੰਦੇ ਅਰਜਨ ਦਾ ਰੂਪ ਬਦਲ ਗਿਆ ਗੱਜ ਕੇ ਬੋਲੋ ਅਰਜਨ ਦਾ ਰੂਪ ਬਦਲ ਗਿਆ ਇਸਤਰੀ ਦੇ ਰੂਪ ਵਿੱਚ ਆਇਆ ਇੱਕ ਮਛਵਾਰਾ ਆਇਆ ਨਾਲ ਫੜ ਕੇ ਹੀ ਲੈ ਗਿਆ ਨਾ ਹੁਣ ਕਹਿਣ ਜੋਗਾ ਵੀ ਮੈਂ ਅਰਜਨ ਇਤਿਹਾਸ ਦੱਸਦਾ ਕਹਿੰਦੇ ਅਰਜਨ ਨੇ ਬੱਚਿਆਂ ਨੂੰ ਵੀ ਜਨਮ ਦਿੱਤਾ ਬੋਲ ਸਤਨਾਮ ਕੋਈ ਸਮਾਂ ਬਣਿਆ ਕਹਿੰਦੇ ਗੇੜ ਵਿੱਚ ਆਉਂਦਾ ਕਹਿੰਦੇ ਅਰਜਨ ਵਾਪਸ ਉਹ ਸਰੋਵਰ ਤੇ ਆਉਂਦਾ ਇਸ਼ਨਾਨ ਕਰਨ ਦੇ ਵਾਸਤੇ ਕਿਸਤਰੀ ਦੇ ਰੂਪ ਜਿਉਂ ਇਸ਼ਨਾਨ ਕੀਤਾ ਦੁਬਾਰਾ ਅਰਜਨ ਦੇ ਰੂਪ ਵਿੱਚ ਆ ਗਿਆ ਕੀ ਦੇਖਦਾ ਸਾਹਮਣੇ ਖੜੇ ਕ੍ਰਿਸ਼ਨ ਭਗਵਾਨ ਹਨ ਇਉਂ ਹੀ ਦਾਤਨ ਕਰਦੇ ਨੇ ਜਿਵੇਂ ਪਹਿਲਾਂ ਕਰਦੇ ਸੀ ਕਹਿੰਦਾ ਮਹਾਰਾਜ ਇਹ ਕੀ ਖੇਡ ਹੋਈ ਸ਼੍ਰੀ ਕ੍ਰਿਸ਼ਨ ਭਗਵਾਨ ਕਹਿੰਦੇ ਅਰਜਨ ਤੂੰ ਪੁੱਛਦਾ ਸੀ ਮਾਇਆ ਕੀ ਚੀਜ਼ ਹੈ ਕਹਿੰਦੇ ਦੇਖ ਅੱਜ ਮੈਂ ਪਹਿਲਾਂ ਵੀ ਉੱਥੇ ਖੜਾ ਦਾਤਨ ਕਰਦਾ ਸੀ ਇੱਕ ਪਲ ਝਪਕਦੀ ਅੱਖ ਦੇ ਝਪੱਕੇ ਦੇ ਨਾਲ ਇਹ ਮਾਇਆ ਜੁਗ ਲਗਾ ਦਿੰਦੀ ਹੈ ਬੋਲੋ ਸਤਨਾਮ ਮਾਇਆ ਵਿੱਚ ਫਸ ਕੇ ਬੰਦਾ ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਇਹ ਮਾਇਆ ਤਾਂ ਐਸੀ ਹੈ ਰੱਬ ਨਾਲੋਂ ਵਿਸਾਰ ਕੇ ਪਲ ਝਪਕਦੇ ਸਮੇਂ ਦੇ ਵਿੱਚ ਇੱਕ ਜੁਗ ਲਗਾਉਣ ਦੀ ਸਮਰੱਥਾ ਰੱਖਦੀ ਹੈ
ऐसा माया ने अमर बरताया रब नालों लिब टुट गई ऐसा माया ने अमर बरताया रब नालों लिब टुट गई पढ़ो गज के सारे प्रेम नाल माया ने अमर वरताया गज के संगते गज के बोलो पढ़ो पढ़ो गज गज प्यारी जी जग खाया मन सुखा दे गुरमुख उभर नाम चित लाया माया ममता मोहनी माया ममता मोहनी बिन दंता जग खाया माया ता ऐसी है पर साध संगत इसे माया बिच यही फर्क है कि गुरमुख ते मनमुख दे अंदर असी कलजुगी जीवा माया दे पिछे लगे पए आ कोई महाराज दा सत्कार सोझी नहीं है साईं ते यही फर्क है ओ गुरमुखां दा जिन्हां दी तुसी अज याद मना रहे हो साहिब ए कमाल धन धन साहिब श्री गुरु गोबिंद सिंह जी महाराज एक कवि ना बहुत सुंदर रचना करदा है गुरु गोबिंद सिंह महाराज ते इतिहास सारी सरवण करदे रहने हैं अज नौ पोह दा दिन हो गया गुरु गोबिंद सिंह दी वडियाई कहन कथनी तो बाहर है तेरे कवन कवन गुण कह कह गावां तू साहिब गुणी निदाना केड़े केड़े गुणा नूं गालो कवि ना रचना करन लगे ना बड़ा सोचदा कलम भी सोचदी है मैं की लिखदा ओ कवि कहिंदा मैं तां सोचदा सां बाजां वालड़े लई कहिंदा मैं सोचदा सी बाजां वाले वास्ते छोटी जी इस कलम तों की लिखां की लिखा केड़ी वड्याई करा सच्चे पातशाह ओदे कम वड्डे मेरी समझ छोटी की छोड़ देवा अते की लिखा खाली कही जावा या के लिखा ता फिर मैं की लिखा पीरां पीर लिखा गुरुआं गुरु लिखा बलियां बली लिखा दसो की लिखा ओ ता दीन ते दुनिया दा है मालक किसे आखिया बड़ा अमीर लिख लो रखिया उसने अपने पास कुछ नहीं इस वास्ते उसनु फकीर लिखो की लिखो शहंशाह राजान राज देवान दे उपमा महा की लिखूंगे राजियां दा राजा शहंशाह दा शहंशाह जिन्हें अपने वास्ते कुछ रखे ही नहीं सारा कुछ साटू ही कुर्बान कर गया बोलो सतना जिथे गए जिथों आ गए मुड़के नहीं गए जिंदगी पर बचपन तो पटना साहब तो आके मुड़के पटना साहब चल नहीं पाए अज पंज पोह नूं गुरु गोबिंद सिंह महाराज ने फैसला कर लिया आनंदपुर नूं छड्डण दा केसगंज जाके महाराज सीसगंज फिर ड्यूटी लाई उतों गुरबख्श राय ते अज कलंगियां वाला छे पोनू छोटे छोटे लाला नूं लेके आनंदपुरी दे विचों निकलदे ने छे पोनू निकल रहे ने गुरबख्श सिंह महाराज गुरबख्श राय कहिंदा है महाराज गुरु गोबिंद सिंह महाराज अज चले तां हो सानूं छड्ड के ਕਿਹੜੀ ਕਲਮ ਤੋਂ ਕੀ ਲਿਖਦਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਤੂੰ ਆਪ ਰੋੜਾਂ ਤੇ ਕੰਡਿਆਂ ਤੇ ਬਹਿ ਕੇ ਸਾਨੂੰ ਆ ਸਟੇਜਾਂ ਬਖਸ਼ਿਆ ਜੇ ਉਹ ਨਾ ਕੁਰਬਾਨੀ ਹੁੰਦੀ
धन गुरु तेग बहादुर महाराज सच्चे पातशाह तिलक जिंजू राखा प्रभताका किन्नो बड़ो कलू मैं साखा की कुर्बानियां थोड़ियां याद करिए कहन लगे महाराज कहां मार दिया आनंदपुरी संत महाराज है मोहाली वाले बार पढ़ते आनंदपुरी की धां की कहती है आनंदपुरी महाराज बाजा वाले बाली पंथ दिया सुनी पुकार मेरी बाली पंथ दिया सुनी पुकार मेरी बाली पंथ दिया सुनी पुकार मेरी का तो चले अज विसार मैनू का तो चले अज तेरे नाल सी सतगुरा शान मेरी नाल सी सतगुरा शान मेरी तेरे नाल सी सतगुरा शान मेरी तेरे बाजों सखने हार तेरे बाजों सखने हार पूरे हुंदे ना दिसण ओ दाता सी कोल करार मैनो दसी दरबार सिंगा दसी मैनू दरबार सिंगा सच दसी दरबार सिंगा कदों होणगे मैनू दीदार कदों होणगे मैनू दीदार आनंदपुरी सत्संग दरवाजा वाले दे बराग विच गुरबख्श राय महाराज नूं पुकारा कर रहे सच्चे पातशाह आनंदपुरी ना छड्डो अगे भाई मनी सिंह होरां नूं लाया बचाले आप हजूर तुरे जांदे ने पिछे बाबा अजीत सिंह जी ने ओह आनंदपुरी दी तां सुणदे ने ओह तां पले सी दिहाड़े सच्चे पातशाह
ਦੀ ਪੁਕਾਰ ਕਰਦੀ ਹੈ। ਇਹ ਬਾਜਾਂ ਵਾਲੇ ਪ੍ਰੀਤਮਾ ਕਿੱਥੇ ਨੂੰ ਚੱਲਿਆ? ਕਿਉਂ ਬਾਜਾਂ ਵਾਲੇ ਪ੍ਰੀਤਮ ਨੇ ਵੀ ਕਿੰਨਾ ਬਚਪਨ ਉੱਥੇ ਹੰਡਾਇਆ। ਅੱਜ ਛੋਟੇ ਛੋਟੇ ਲਾਲਾਂ ਦਾ ਵੀ ਉੱਥੇ ਬਚਪਨ ਗੁਜ਼ਰਿਆ ਲਾਲਾਂ ਦਾ। ਇਹ ਬਾਜਾਂ ਵਾਲਿਆ ਕਿੱਥੇ ਲੈ ਕੇ ਚੱਲਿਆ ਲਾਲਾਂ ਨੂੰ? ਜਿਨ੍ਹਾਂ ਨਾਲ ਤਾਂ ਆਨੰਦਪੁਰੀ ਸੋਭ ਦੀ ਸੀ, ਸੰਗਤਾਂ ਦੇ ਚਰਨ ਪੈਂਦੇ ਸੀ। ਆਹਾ, 6 ਪੋ ਨੂੰ ਚੱਲੇ, 7 ਪੋ ਨੂੰ ਭਾਰੀ ਜੰਗ ਹੁੰਦਾ ਸਵੇਰੇ। ਆਸਾ ਜੀ ਦੀ ਵਾਰ ਦਾ ਕੀਰਤਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਕੀਤਾ। ਗੱਜ ਕੇ ਬੋਲੋ, ਉਹ ਸਰਸਾ ਦੀ ਜੰਗ ਤੇ ਸਾਡੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਮਹਾਰਾਜ, ਉੱਥੇ ਸ਼ਹੀਦੀ ਪ੍ਰਾਪਤ ਕੀਤੀ। 6 ਪੋ ਨੂੰ ਬਾਬਾ ਉਦੈ ਸਿੰਘ ਜੀ, ਬਾਬਾ ਮਨੀ ਸਿੰਘ ਜੀਆਂ ਦੇ ਸਪੁੱਤਰ, 5 ਸਪੁੱਤਰ ਸ਼ਹੀਦ ਹੋਏ। ਤੇ ਫਿਰ 7 ਪੋ ਨੂੰ ਮਹਾਰਾਜ ਚਮਕੌਰ ਦੀ ਗੜੀ ਵਿੱਚ ਪਹੁੰਚਦੇ ਨੇ। ਸਾਰਾ ਇਤਿਹਾਸ ਸੁਣਦੇ ਹੀ ਰਹਿੰਦੇ ਹੋ, ਪਰ ਅੱਜ ਕਲੰਗੀਆਂ ਵਾਲੇ ਦਾ ਉਹ ਦਿਨ ਹੈ ਜਿੱਦਣ ਕਲੰਗੀਆਂ ਵਾਲਾ ਕੱਲ੍ਹ ਦੀ ਰਾਤ ਮਹਾਰਾਜ ਨੇ ਆਨੰਦਪੁਰ ਦਾ ਕਿਲ੍ਹਾ ਛੱਡਿਆ। ਵਾਹਿਗੁਰੂ, ਚਮਕੌਰ ਦੀ ਗੜੀ। 8 ਪੋ ਨੂੰ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਮਹਾਰਾਜ ਤੇ ਬਾਬਾ ਜੁਝਾਰ ਸਿੰਘ ਜੀ, ਤੇ ਇਧਰੋਂ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਗੰਗੂ ਨੇ ਲਾਲਚ ਆ ਕੇ ਵਜ਼ੀਰ ਖਾਂ ਵਜੀਦੇ ਖਾਂ ਨੂੰ ਫੜਾਏ, ਤੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ। ਮਹਾਰਾਜ ਦੇ 5 ਪਿਆਰਿਆਂ ਚੋਂ 3 ਪਿਆਰੇ ਬਾਬਾ ਮੋਹਕਮ ਸਿੰਘ, ਬਾਬਾ ਸਾਹਿਬ ਸਿੰਘ ਤੇ ਬਾਬਾ ਹਿੰਮਤ ਸਿੰਘ ਜੀ ਮਹਾਰਾਜ। 3 ਪਿਆਰੇ, 2 ਸਾਹਿਬਜ਼ਾਦੇ ਵੱਡੇ, ਖਾਸ ਸੰਗਤ ਜੀਗਰ ਦਾ ਟੋਟਾ ਵਾਰਨਾ। ਕਿਹੜਾ ਵਾਰੂਗਾ ਜਿਗਰ ਦੇ ਟੋਟੇ। ਬੀਬੀਓ, ਲੈ ਹੁਣ ਕਹਿੰਦੇ ਆ ਵੀ ਆਪਣੇ ਬੱਚਿਆਂ ਦੀਆਂ ਕੁਰਬਾਨੀਆਂ ਤਾਂ ਨਹੀਂ ਦਿੱਤੀਆਂ ਜਾਣੀਆਂ, ਪਰ ਸਾਧ ਸੰਗਤ, ਪਰ ਧੰਨ ਸੀ ਕਲੰਗੀਆਂ ਵਾਲੇ ਸੱਚੇ ਪਾਤਸ਼ਾਹ, ਆਜ਼ਾਦਾਂ ਮਨਾਉਂਦੇ ਹੋ, ਮੈਨੂੰ ਦੱਸੋ ਤੁਸੀਂ ਮੰਨਦੇ ਹੋ ਨਾ? ਉਹ ਕਲੰਗੀਆਂ ਵਾਲੇ ਪਾਤਸ਼ਾਹ ਨੇ ਤਾਂ ਸਾਧ ਸੰਗਤ ਯਕੀਨ ਨਹੀਂ ਮੰਨੀ। ਕਿੰਨੇ ਸ਼ਹੀਦ ਕਰਵਾਏ, ਆਪਣੇ ਪੁੱਤ ਵੀ ਸ਼ਹੀਦ ਕਰਾਤੇ ਛੋਟੀ ਉਮਰੇ, ਪਿਤਾ ਵੀ ਸ਼ਹੀਦ ਕਰਵਾਇਆ, ਤੇ ਕਹਿ ਨੂੰ ਅਸੀਂ ਯਾਦਾਂ ਮਨਾਉਂਦੇ ਹਾਂ ਤੇ ਕੇਸ ਮੁੰਨ ਕੇ ਮੂਹਰੇ ਬਹਿ ਜਾਂਦੇ ਹਾਂ। ਬੋਲੋ ਸਤਨਾਮ। ਜੇ ਬਾਜਾਂ ਵਾਲੇ ਨੂੰ ਯਾਦ ਕਰਨਾ ਹੈ ਤਾਂ ਉਹਦੀਆਂ ਦੱਸੀਆਂ ਉਹਦੀਆਂ ਰਹਿਤਾਂ ਤੇ ਚੱਲੋ, ਬਿਨਾਂ ਤੇਗ ਕੇਸ਼ੰ ਦੇਵੋ ਨਾ ਦਿਦਾਰੇ। ਜਿੰਨੀਆਂ ਮਰਦੀਆਂ ਯਾਦਾਂ ਮਨਾ ਲਓ, ਕੇਸਾਂ ਤੋਂ ਬਿਨਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਖੁਸ਼ੀ ਨਹੀਂ ਤੁਹਾਨੂੰ ਮਿਲਣੀ, ਬਿਨਾਂ ਦਾੜਿਆਂ ਤੋਂ ਕਿਸੇ ਖੁਸ਼ੀਆਂ ਲੈ ਲਓ। ਜਦੋਂ ਆਨੰਦਪੁਰ ਦਾ ਕਿਲ੍ਹਾ ਛੱਡਿਆ ਬਾਜਾਂ ਵਾਲੇ ਨੇ, ਤਾਂ ਗੁਰਬਖਸ਼ ਰਾਏ ਨੂੰ ਕਹਿ ਕੇ ਗਏ ਨੇ, ਜੇ ਤੈਂ ਮੇਰੇ ਦਰਸ਼ਨ ਕਰਨੇ ਹੋਣ ਆਪਣੇ ਲੰਮੇ ਦਾੜੇ 'ਚੋਂ ਮੇਰੀ ਝਲਕ ਦੇਖ ਲਈ। ਬੋਲੋ ਸਤਨਾਮ। ਕੇਸਾਂ ਦੀ ਇੰਨੀ ਮਹਾਨਤਾ ਹੈ, ਭਾਈ ਬੁੱਧੂ ਸ਼ਾਹ ਜਿਹਨੇ ਆਪਣੇ ਪੁੱਤਰ ਵੀ ਸਾਧ ਸੰਗਤ ਜੰਗ 'ਚ ਵਾਰੇ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ, ਮਹਾਰਾਜ ਨੇ ਕਿਹਾ ਬੁੱਧੂ ਸ਼ਾਹ ਮੰਗ ਕੀ ਮੰਗਦਾ, ਫਿਰ ਵੀ ਸਾਧ ਸੰਗਤ ਬੁੱਧੂ ਸ਼ਾਹ ਕਹਿੰਦਾ ਮਹਾਰਾਜ ਇਸ ਦਾਸਾਂ ਤੇ ਤਰੁੱਠੀ ਹੋ ਤਾਂ ਕੰਗਾ ਤੇ ਕੇਸ ਹੀ ਬਖਸ਼ ਦਿਓ। ਬੋਲੋ ਸਤਨਾਮ। ਰਹੋ ਵਿਚਾਰ
अठ पोह नूं कल दा दिन लंघ ही गया ना। छोटे बड़े साहबजादे शहीद हुंदे ने, इधरों गंगू बामण दगा कमा रहे है माया दे लालच पिछे। देखो माया कैसी चीज है, बिना दंदा तो ही खा गई। सूबे नूं पनाह खबर करती सूबिया, मैनू दे दी अपनी माया साहबजादे मेरों लै जा। अकौडियां दे पिछे सात संगत अनमोल हीरे गवाए गंगू बामण, जिन्हां दे दासना नूं चरना नूं दुनिया तरसदी सी, अज घर आए परमेश्वर नूं खुद हथीं तोड़ रहे माड़े कर्म। रहो विचार ते अज अठ पोह नूं वड्डे साहबजादे शहीद हुंदे ने, ते बड़े प्यारे भाई दया सिंह जी महाराज महाराज नूं अज शाम नूं रात नूं बेनती करदे ने, ऐ गुरु गोबिंद सिंह महाराज सच्चे पातशाह तुसी वचन करिया खालसा मेरो रूप है खास, खालसे मैं हूं करो निवास। सच्चे पातशाह इक खालसे दी मंग है बेनती। सच्चे पातशाह तुसी आनंदपुर दा किला छड़ दो, चमकौर दी गढ़ी छड़ जो, थोड़े वड्डे साहबजादे शहीद हो गए, तीन प्यारे शहीद हो गए, महाराज साडी बेनती मनो। फिर पंज प्यारियां दी बेनती ते गुरु गोबिंद सिंह महाराज अज किले नूं छड रहे ने, ते महाराज दा हूबहू चेहरा सी भाई संगत सिंह, ओ शाही पोशाक बाजां वाले दी धन प्रीत महाराज। फिर महाराज ने सीस तो कलंगी लाउंदे ने, अपना सुंदर दस्तारा अपना बाणा ओ गले दे हार, कलगी दिगा ते शिवी मना सौंपता संगत सिंह, दिगा तेरे शिवी मना सौंपता संगत सिंह के। बोलो सारे प्यारे जी, सौंपता संगत सिंह नूं, मेरे प्यारे सौंपता संगत सिंह नूं, भाई संगत सिंह नूं गुरु गोबिंद सिंह महाराज चमकौर दी गड़ी दे विच्चों निकलदे ने, भाई संगत सिंह नूं अपनी ओह सुंदर दस्तार कलंगी ओह हीरियां दे नाल जड़ी हुई। सात संगत घर विच इक मौत होई होवे, साडे अन्न दा दाणा नहीं लंघदा अंदर, पर गुरु कलंगी पातशाह दा जिगरा देखो, सात संगत किन्ने शहीद अपने पुत्रां तों वी वध के सी। जो माता जी ने आके पूछा सी ना गुरु गोबिंद सिंह महाराज नूं दमदमा साहिब, महाराज लाल किथे ने, दिखदे नहीं,
उथे फिर महाराज ने शब्द मुखो बोलते ने इन पुत्रन के शीश पर वार दिए। चार मोए तो क्या पया जीवत गई। ओ बाजां वाले ने अपना पुत अपने खून नू वार के अपनी कौम दे शहीद सिंघां नू वार के साथ संगत सानू पुत्र बनाया है। ते असीं आप साहब लाले असीं पुत्तां सपुत्तां के कपुत होए पए हैं। कलगी पातशाह धर दी बनाई हुई इज्जत नू असीं सांभ रहे हैं। महाराज का बूटा ला के माली का काम की हुंदा है बूटा लाउणा। ते साध संगत महाराज हाथ अज भी दे खड़े ने जे सानू बख्शिश लैनी आ। ते अज लाल भी महाराज दे जिगर दे टोटे पंज प्यारे सिंह ऐ चमकौर दी गड़ी दे विचों पावन जोड़ा ला लिया। सादे वस्त्र पहन ले छोटा जा दस्तार है ਉਹ ਪਾਣੀ ਨੂੰ ਸੱਤ ਕਰਦੇ ਤੁਰੇ ਜਾਂਦੇ ਨੇ ਤੁਰਨ ਲੱਗਦੇ ਨੇ ਜੋੜਾ ਤਾਰਿਆ। ਭਾਈ ਦਇਆ ਸਿੰਘ ਮਹਾਰਾਜ ਕਹਿਣ ਲੱਗੇ ਮਹਾਰਾਜ ਆ ਜੋੜਾ ਤਾਰਿਆ ਕੀ ਗੱਲ। ਕਹਿੰਦੇ ਦਇਆ ਸਿੰਘ ਆ ਸਿੰਘ ਸ਼ਹੀਦ ਹੋਏ ਪਏ ਨੇ ਕਿਤੇ ਇਹਨਾਂ ਦੇ ਸੀਸ ਨੂੰ ਇਹਨਾਂ ਦੇ ਕੇਸਾਂ ਨੂੰ ਮੇਰਾ ਪੈਰ ਨਾ ਲੱਗ ਜਾਏ। ਅੱਜ ਅਸੀਂ ਉਹ ਕੇਸ ਸਾਧ ਸੰਗਤ ਦਾ ਗਲੀ ਚ ਫਿਰਨ ਵਾਲਿਆਂ ਨੂੰ ਵੇਚਦੇ ਹਾਂ। ਅੱਜ ਅਸੀਂ ਕੇਸ ਪੈਸੇ ਜਿਨ੍ਹਾਂ ਦੀ ਕੋਈ ਕੀਮਤ ਨਹੀਂ ਸੀ ਅਸੀਂ ਪੈਸੇ ਦੇ ਦੇ ਕੇ ਨਾਈਆਂ ਦੇ ਕਟਾਉਣ ਜਾਂਦੇ ਹਾਂ ਮੂਹਰੇ ਬਹਿ ਬਹਿ। ਇੰਨਾ ਸਤਿਕਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ ਮਹਾਰਾਜ ਕੱਫਣ ਤਾਂ ਪਾ ਜੋ। ਕਹਿੰਦੇ ਨਹੀਂ ਜੇ ਹੈ ਕੱਪੜਾ ਸਾਰਿਆਂ ਨੇ ਪਾ ਕੱਲੇ ਆਪਦੇ ਲਾਲਾਂ ਦੇ ਨਹੀਂ ਸਾਰੀ ਮੇਰੇ ਲਾਲ ਆ। ਚੱਲ ਪਏ ਸਾਧ ਸੰਗਤ ਚਮਕੌਰ ਦੀ ਗੜੀ ਵਿੱਚੋਂ ਤੁਰਦੇ ਜਾਂਦੇ ਨੇ ਸਾਰੀ ਰਾਤ ਤੁਰੇ ਗੁਰੂ ਗੋਬਿੰਦ ਸਿੰਘ ਮਹਾਰਾਜ। ਚਰਨਾਂ 'ਚ ਜੋੜਾ ਵੀ ਨਹੀਂ ਪਹਿਨਿਆ ਹੋਇਆ ਖੂਨ ਸਿਮ ਰਿਹਾ ਫੱਟ ਲੱਗੇ ਨੇ ਚੋਲਾ ਫਾੜਿਆ ਪਿਆ ਝਾੜੀਆਂ ਜੰਗਲਾਂ 'ਚ ਹੁੰਦੇ ਹੋਏ ਮਹਾਰਾਜ ਜਾਂਦੇ ਨੇ। ਜਾਂਦੇ ਜਾਂਦੇ ਅੰਮ੍ਰਿਤ ਵੇਲੇ ਨੂੰ ਇੱਕ ਪਿੰਡ ਪਹੁੰਚਦੇ ਨੇ ਮਹਾਰਾਜ ਜਾਣਦੇ ਕੀ ਨਹੀਂ ਸੀ। ਪਿੰਡ ਪਹੁੰਚੇ ਅੰਮ੍ਰਿਤ ਵੇਲਾ ਸਾਧ ਸੰਗਤ ਇੱਕ ਬ੍ਰਾਹਮਣ ਤੁਰਿਆ ਆਉਂਦਾ ਬੜਾ ਨੇਮੀ ਸੀ ਉਹ ਤੁਰਿਆ ਆਉਂਦਾ ਸਾਹਮਣੇ ਦੇਖ ਲੈ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖੜਾ ਲਿਆ। ਕਹਿੰਦਾ ਰੁਕੋ ਤਾਂ ਸਹੀ ਦੇਖਿਆ ਵੀ ਕੋਈ ਗੁਰੂ ਕਾ ਸਿੰਘ ਲੱਗਦਾ ਵਿਚਾਰੇ ਦੇ ਪਾਟੇ ਜੇ ਕੱਪੜੇ ਪਾਏ ਨੇ ਪਛਾਣ ਨਹੀਂ ਆ ਰਹੇ ਪਾਟੇ ਜੇ ਕੱਪੜੇ ਪਾਏ ਨੇ ਇਹ ਅੱਜ ਦੀ ਵਾਰ ਹੈ ਅੱਜ ਅੰਮ੍ਰਿਤ ਵੇਲੇ ਦੀ ਪਛਾਣ ਨਹੀਂ ਆ ਰਹੀ। ਆ ਕੇ ਹੱਥ ਜੋੜੇ ਵੀ ਗੁਰੂ ਕਾ ਸਿੰਘ ਸਤਿਕਾਰ ਕਰਦਾ ਸਾਧ ਸੰਗਤ ਬਾਣੇ ਨੂੰ ਨਮਸਕਾਰ। ਉਹ ਗੁਰੂ ਦੀਆਂ ਕੀਤੀਆਂ ਹੋਈਆਂ ਕੁਰਬਾਨੀਆਂ ਨੂੰ ਨਮਸਕਾਰ ਕਰਦਾ ਸਿੱਖ ਜਾਣ ਸਾਧ ਸੰਗਤ ਕਿੰਨੀ ਇੱਜ਼ਤ ਕਰਦੇ ਸੀ ਤੇ ਅੱਜ ਅਸੀਂ ਸਿੱਖਾਂ ਦੇ ਘਰੇ ਹੋ ਕੇ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਹੀ ਭੁੱਲੇ ਪਏ ਪਏ ਮੱਥਾ ਹੱਥ ਜੋੜ ਦੱਸੋ ਮਾਲ ਗੁਰੂ ਕੇ ਸਿੱਖ ਲੱਗਦੇ। ਕਹਿੰਦੇ ਇਹ ਨਗਰ ਕਿਹੜਾ। ਕਹਿੰਦਾ ਜੀ ਇਹ ਤਾਂ ਬਗਲੌਰ ਹੈ। ਅੱਛਾ ਕਹਿੰਦੇ ਸਾਡਾ ਜੀ ਇੱਥੇ ਪੂਰਨ ਮਸੰਦ ਰਹਿੰਦਾ ਇੱਕ ਗੁਰੂ ਕਾ ਸਿੱਖ ਹੈ ਦੱਸਿਆ ਨੀ ਮੈਂ ਗੁਰੂ ਗੋਬਿੰਦ ਸਿੰਘ। ਕਹਿੰਦੇ ਸਾਡਾ ਗੁਰ ਭਾਈਓ ਕਹਿੰਦੇ ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇੱਕ ਸਿੰਘ ਰਹਿੰਦਾ ਪੂਰਨ ਮਸੰਦ ਕਿਉਂ ਪਹਿਲੇ ਅੱਗੇ ਮਸੰਦ ਪ੍ਰਥਾ ਚਲਾਈ ਸੀ ਜਿਹੜੇ ਪਿੰਡੋ ਪਿੰਡੀ ਰਸਦਾ ਆਦਿ ਇਕੱਠੀ ਕਰਦੇ ਮਾਇਆ ਆਦਿ ਇਕੱਠੀ ਕਰਕੇ ਗੁਰੂ ਘਰਾਂ 'ਚ ਭੇਟ ਕਰਦੇ ਹੁੰਦੇ ਜਥੇਦਾਰ ਕਹਿ ਲਓ। ਕਹਿੰਦੇ ਉਹਨੂੰ ਮਿਲਣਾ ਉਹਦਾ ਘਰ ਤੈਨੂੰ ਪਤਾ। ਕਹਿੰਦੇ ਹਾਂਜੀ ਮੈਂ ਲੈ ਚੱਲ। ਕਹਿੰਦੇ ਉਹ ਬਾਹਮਣ ਲਈ ਜਾਂਦਾ ਚਰਨਾਂ ਵਿੱਚੋਂ ਖੂਨ ਸਿਮ ਰਿਹਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ। ਕਹਿੰਦੇ ਉਹ ਬਾਹਮਣ ਦੇ ਖਿਆਲ ਦੇਖੇ ਉਹਨੇ ਬਾਹਮਣ ਨੇ ਬਾਅਦ ਵਿੱਚ ਕਹਿੰਦਾ ਮੈਂ ਜਦੋਂ ਤੁਰੀ ਜਾਵਾਂ ਨਾ ਓਨੀ ਸ਼ਾਂਤੀ ਤਾਂ ਮੈਨੂੰ ਕਦੇ ਭਜਨ ਕਰਕੇ ਨਹੀਂ ਸੀ ਆਈ ਜਿੰਨਾ ਹੀ ਮੈਨੂੰ ਉਹ ਪੁਰਸ਼ ਦੇ ਨਾਲ ਤੁਰ ਕੇ ਆ ਰਹੀ ਸੀ। ਬੋਲੋ ਸਤਿਨਾਮ ਸੰਤ ਮਹਾਰਾਜ ਵੀ ਪੜ੍ਹਦੇ ਹੁੰਦੇ ਸਿਓੜੇ ਵਾਲੇ ਉਹ ਅੱਖੀਆਂ ਹੋਰ ਨੇ ਦਿਨਾਂ ਨਾਲ ਦਿਸਦਾ ਪਿਆਰਾ ਅੱਖੀਆਂ ਉਹ ਹੋਰ ਨੇ ਦਿਨਾਂ ਨਾਲ ਦਿਸਦਾ ਪਿਆਰਾ ਅੱਖੀਆਂ ਉਹ ਹੋਰ ਨੇ
जिदे नाल ओ प्यारा दिसदा है ओ अखियां होर ही ने। माफ करना ओ बीबियां आईयां बैठियां ने बडरुखां तों आ ने मैं अखियां कहूं तां दा असि बडरुखां तों चल के आए आ तुसीं तां ऐ इकट्ठे हुंदे हो बरातां मंग ओ अखियां ने जिहड़ियां एड्डी दूरों चल के आईयां मैं दूर ही कहूं पेंडे चीर के आउंदे ए हुंदा प्यार ते तुसीं माफ करना बीबीओ जो नूरा माही पता लैन गया ना सरहंद भैन कोले सदमे च बैठी सी सरहंद दी इट चक्की भी एदे नाल ही वजीदे नूं मारना ते असीं इत्थे लीपा पोची करके आउंदे आ तैयार हो आउंदे आ किहदे वास्ते गुरु नूं किते कुछ पाउंदे रहो विचार कहंदे मैनू आनंद आई जांदा मैं तुरी जांदा पूर्ण मसंद दे घर खड़ाते महाराज जी कहंदे जी आ देख लो ए है मसंद महाराज ने दरवाजा खड़काया ब्राह्मण चलिया गया पिछे ऐ भी ना कहो भी मैं किते कोई जात पात नहीं ओ ब्राह्मण कुल दे विचों कहंदे गुरु गोबिंद सिंह महाराज ने दरवाजा खड़काया कहंदे पूर्ण गाहां ताहां चबारे ते रहिंदा सी ते ओदा थल्ले नौकर रहिंदा सी डंगरां वाले बाड़े दे विच ओदा मंजा डाहिया ना सी भाई जिउणा कहिंदे जिउणे ने गेट खोलिया अश्चर्ज हो गया देख के भी गुरु का सिंह कदे देखिया नहीं भी इन्ने माड़े हालात चोला पाटिया पे चरना चो खून सिमरे है जोड़ा कोई है नहीं उत्ते कोई ना कंबली ना खेस छोटा जा दस्तारा बने हां मानदिया भी पूर्ण मसंद दा घर है मिलना ही होणगे चलो बिठा लिया कहिंदे आए गए दी आओ भगत करदिया साध संगत इत्थे पशु बने हुए सी ना साइड ते साध संगत गोहा पे कोली मंजा डाया होया पता नहीं लग रहा भी कलगियां वाले पातशाह आए ने कहिंदे भाई जिउणे ने उत्थे ही बिठा लिया गुरु का सिख जान गुरु गोबिंद सिंह महाराज नूं कहिंदे जिउणे नूं कहिंदे कहिंदे हां जी महाराज की सेवा करिए जिउणे कहिंदा कहिंदे जी मैनूं पूर्ण नूं मिला दिओ कहिंदे पूर्ण घर ही है कहिंदे हां जी कित्थे है कहिंदे बुलाओ कहिंदे जी ताहां ही होणा हले उठिया नहीं कहिंदे की गल होवे गुरु का सिख गुरु सतगुरु का जो सिख खवाए भलके उठ हर उद्यम करे भलके प्रभाती स्नान करे अमृत सरनावे चढ़े दिवस गुरबाणी गावे जो सास गिरास ते आए मेरा हर हर गुरु अमरदास गुरु रामदास महाराज भी कहंदे ने सो गुरसिख गुरु मन पावे गुरु दे मन नूं उही पाउंदा जिहड़ा स्वास स्वास अमृत वेले नाम जपदा 24 घंटे अठो पहर गुरु गोबिंद सिंह महाराज कहिंदे होवे गुरु गोबिंद सिंह महाराज दा सिख गुरु नानक दे घर दा दाखला लिया होवे ते हले तक सुत्ता पिया कहिंदे जाके बुला के लिया पूर्ण नूं कहिंदे जी मैं बुलाता लिआउणा दसां की पछाण की दसां तुसीं हो कौण कहिंदे गुरु गोबिंद सिंह महाराज कहिंदे जिउणिया जाके आवाज नहीं पूर्ण नूं जाके कह दे पूर्ण नूं प्यारिया बाजा बड़ा कह दे पूर्ण नूं तेरा आनंदपुर वाला कह जो पूरन नू तेरे घर बाजा
कह दो पूरन तेरे घर। हां पूरन कह दे जाके तेरे घर बाजा वाला आया जेडे आनंदपुर वाले ने तू किसे समय कहदा हुंदा सी महाराज चरण पायो अज तेरे घर बाजा वाला आया देख के हैरान रह गया है सच्चे पातशाह क्यों गुरु गोबिंद सिंह महाराज की एक छवि बनी हुई सी संगतां दी सीस ते कलगी चंद तौड़े लगदे ने पैरां च मखमली जोड़े हीरिया नाल जड़े हुए जुत्तियां पहनदे ने चोला साहब पहनदे ने अज पछाण नहीं आ रही भी गुरु गोबिंद सिंह महाराज चरणां च ढैबिया सच्चे पातशाह मेरे तो गलती हुई ਤੁਸੀਂ ਤਾਂ ਮਹਿਲਾਂ ਵਿੱਚ ਰਹਿੰਦੇ ਹੋ ਇੰਨੇ ਸੋਹਣੇ ਆਸਣਾਂ ਤੇ ਬਹਿੰਦੇ ਹੋ ਮੈਂ ਤੁਹਾਨੂੰ ਅੱਜ ਇੱਕ ਡੰਗਰਾਂ ਵਾਲੇ ਬਾੜੇ 'ਚ ਬਿਠਾ ਲਿਆ ਕਹਿੰਦੇ ਕੋਈ ਗੱਲ ਨਹੀਂ ਤੂੰ ਜਾ ਕੇ ਪੂਰਨ ਨੂੰ ਆਵਾਜ਼ ਮਾਰ ਕੇ ਲਿਆ ਕਹਿੰਦੇ ਸੁੱਖ ਮੈਂ ਬਹੁਤ ਸੰਗੀ ਪਏ ਦੁੱਖ ਮੈਂ ਸੰਗ ਨਾ ਕੋਈ ਇਹ ਜਗ ਦਾ ਮਾਇਆ ਦਾ ਵਪਾਰੀ ਹੈ ਤੇ ਅਸੀਂ ਆ ਮਾਇਆ 'ਚ ਫਸ ਕੇ ਪੁੱਤਰਾਂ ਦੇ ਦੀਨ ਗਵਾਇਆ ਦੁਨੀ ਸਿਓ ਦੁਨੀ ਨਾ ਚਾਲੀ ਸਾਥ ਪਾਏ ਕਹਾੜਾ ਗਾਫਲ ਆਪਣੇ ਹੱਥ ਆਪਦੇ ਹੱਥ ਆਪ ਹੀ ਕਹਾੜਾ ਮਾਰਦਿਆਂ ਸੀ ਉਹ ਮੇਰਾ ਨਾ ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਪਸ਼ਟ ਕਰਨ ਗਏ ਕਹਿੰਦੇ ਪੂਰਨ ਨੂੰ ਠਾ ਕਹਿੰਦੇ ਚੜਿਆ ਜਾਂਦਾ ਭੱਜਿਆ ਜਿਉਣੇ ਨੇ ਤਾਂ ਹੋਸ਼ ਉੱਡ ਕੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਨ੍ਹਾਂ ਨਾਲ ਸਵਾ ਸਵਾ ਲੱਖ ਸ਼ਹੀਦ ਸਿੰਘ ਚੱਲਦੇ ਇੰਨੀ ਉੱਚੀ ਸ਼ਾਨੋ ਸ਼ੌਕਤ ਹਾਥੀਆਂ ਘੋੜਿਆਂ ਤੇ ਐ ਬਾਜੇ ਗਾਜਿਆਂ ਨਾਲ ਆਉਣਾ ਅੱਜ ਦਸ਼ਮੇਸ਼ ਪਿਤਾ ਨੰਗੇ ਪੈਰੀ ਤੁਰਿਆ ਫਿਰਦੇ ਕਹਿੰਦੇ ਭੱਜਿਆ ਜਾਂਦਾ ਪੌੜੀਆਂ ਚੜਿਆ ਬੜੀ ਤੇਜ਼ੀ ਨਾਲ ਪੂਰਨ ਦਾ ਦਰਵਾਜ਼ਾ ਖੜਕਾਉਂਦਾ ਪੂਰਨਾ ਉੱਠ ਤੇਰਾ ਕਲੰਗੀਆਂ ਵਾਲਾ ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆਇਆ ਗੱਜ ਕੇ ਬੋਲੋ ਕਹਿੰਦੇ ਪੂਰਨ ਨੇ ਦਰਵਾਜ਼ਾ ਖੋਲਿਆ ਆਹਾ ਪਾਪੀ ਕਰਮ ਕਮਾਉਂਦੇ ਕਰਦੇ ਮੁਗਧ ਨਾਲ ਸੰਤਾਂ ਨਾਲ ਕਹਿੰਦੇ ਕਹਿੰਦੇ ਹੌਲੀ ਬੋਲ ਜਿਉਣਿਆ ਕਾਹ ਤੋਂ ਉੱਚੀ ਬੋਲੀ ਜਾਂਦਾ ਕੀ ਹੋ ਗਿਆ ਕਹਿੰਦੇ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ ਨੇ ਤੁਹਾਨੂੰ ਮਿਲਣ ਨੂੰ ਕਹਿੰਦੇ ਨੇ ਥੱਲੇ ਆਓ ਕਹਿੰਦੇ ਉਹਨਾਂ ਨੂੰ ਦੱਸਿਆ ਤਾਂ ਨਹੀਂ ਵੀ ਮੈਂ ਘਰ ਆ ਦੇਖੋ ਦੁਨੀਆ ਕਿਵੇਂ ਦਾ ਪਲਟਦੀ ਦੱਸਿਆ ਤਾਂ ਨਹੀਂ ਮੈਂ ਘਰ ਆ ਕਹਿੰਦੇ ਮੂਰਖਾ ਦੱਸਣਾ ਕਾਹਨੂੰ ਸੀ ਕਹਿ ਜਾ ਕੇ ਕਹਿ ਦੇ ਹੁਣ ਵੀ ਪੂਰਨ ਤੁਹਾਨੂੰ ਮਿਲਣਾ ਨਹੀਂ ਚਾਹੁੰਦਾ ਬੋਲੋ ਸਤਨਾਮ ਤੇ ਨਾਲੇ ਇੱਕ ਸੁਨੇਹਾ ਮੇਰਾ ਹੋਰ ਲੈ ਜੀ ਉਹਨਾਂ ਨੂੰ ਕਈ ਬਹੁਤਾ ਟਾਈਮ ਇੱਥੇ ਨਾ ਖੜਨ ਜਲਦੀ ਜਲਦੀ ਚਲੇ ਜਾਣ ਆਏ ਪਾਪੀਆ ਕੈਸਾ ਪਾਪ ਕਮਾ ਲਿਆ ਤੈ ਕਹਿੰਦੇ ਮਹਾਰਾਜ ਸੁਣ ਗਿਆ ਮਹਾਰਾਜ ਨੂੰ ਸਾਰਾ ਕੁਝ ਥੱਲੇ ਬੈਠਿਆ ਕਿਉਂ ਉੱਚੀ ਬੋਲਦਾ ਸੀ ਪਰ ਮਹਾਰਾਜ ਫੇਰ ਵੀ ਪੁੱਛਦੇ ਨੇ ਜਿਉਣਿਆ ਕੀ ਕਹਿੰਦਾ ਪੂਰਨ ਆਇਆ ਨਹੀਂ ਕਹਿੰਦੇ ਮਹਾਰਾਜ ਪੂਰਨ ਤਾਂ ਇਉਂ ਕਹਿੰਦਾ ਮੈਨੂੰ ਮਾਫ ਕਰ ਦਿਓ ਮੇਰੇ ਤੋਂ ਗਲਤੀ ਹੋ ਗਈ ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਕੋਈ ਗੱਲ ਨਹੀਂ ਭਾਈ ਜਿਉਣਿਆ ਮੈਂ ਆਉਣਾ ਤਾਂ ਨਹੀਂ ਸੀ ਪਰ ਪੂਰਨ ਨੇ ਮੈਨੂੰ ਕਈ ਵਾਰ ਬੇਨਤੀਆਂ ਕੀਤੀਆਂ ਸੀ ਵੀ ਮਹਾਰਾਜ ਘਰੇ ਚਰਨ ਪਾਇਓ ਮੈਂ ਤਾਂ ਆ ਗਿਆ ਨਹੀਂ ਮੈਂ ਆਉਣਾ ਨਹੀਂ ਸੀ ਇੱਥੇ ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਥੋਂ ਸ਼ਬਦ ਪੜ੍ਹਦੇ ਚੱਲ ਪਏ ਸਾਧੂ ਚੱਲ ਦੇ ਭਲੇ ਨਗਰੀ ਵਸਦੀ ਸਾਧੂ ਚੱਲ ਦੇ ਭਲੇ ਨਗਰੀ ਵਸਦੀ ਬਲੀ ਸਾਧੂ ਸਾਧੂ ਚੱਲ ਦੇ ਸਾਧੂ ਚੱਲ ਦੇ ਭਲੇ ਨਗਰੀ ਵਸਦੀ ਚੱਲ ਦੇ ਭਲੇ ਨਗਰੀ ਵਸਦੀ ਬਲੀ ਸਾਧੂ
ਜਿਉਣਿਆ ਕਦੇ ਪਾਣੀ ਵੀ ਦੇਖਿਆ ਰੁਕਿਆ ਕਰ ਉਹ ਦਰਿਆ ਨਹੀਂ ਹੁੰਦਾ ਨਦੀ ਕਾਹਦੀ ਜੇ ਪਾਣੀ ਨਦੀ ਦਾ ਵਹਿਣ ਵਹਿੰਦਾ ਜਾਂਦਾ ਐਵੇਂ ਕਦੇ ਦਸ਼ਮੇਸ਼ ਕਿਤੇ ਰੁਕਿਆ ਨਹੀਂ ਤੁਰੇ ਗਏ ਮਹਾਰਾਜ ਚੱਲ ਪਏ ਉੱਥੋਂ ਜਿਉਣਾ ਕਹਿੰਦਾ ਪੂਰਨਾ ਇੰਨਾ ਪਾਪ ਕਿਉਂ ਕਮਾਉਣਾ ਕੋਈ ਕੰਬਲ ਕੋਈ ਕੁਸ਼ਤਾ ਦੇ ਦੇ ਕਹਿੰਦਾ ਹੈ ਨਹੀਂ ਮੇਰੇ ਕੋਲ ਕਹਿੰਦੇ ਫਿਰ ਉਹ ਭੱਜ ਕੇ ਜਿਉਣਾ ਮਹਾਰਾਜ ਥੋੜੀ ਜਿਹੀ ਬਾਟ ਲੰਘੇ ਜਿਉਣਾ ਭੱਜ ਕੇ ਰਲਿਆ ਜਿਹੜੀ ਪਿੰਡ ਦੇ ਵਿੱਚ ਸਾਧ ਸੰਗਤ ਉਹਨੇ ਅੱਗ ਪਾਈ ਹੋਈ ਸੀ ਨਾਲ ਰੱਸੀ ਬੰਨ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਫੜਾਇਆ ਕਹਿੰਦਾ ਹੈ ਸੱਚੇ ਪਾਤਸ਼ਾਹ ਇੰਨੀ ਕੁ ਭੇਟਾ ਮੇਰੀ ਸਵੀਕਾਰ ਕਰਿਓ ਮੈਂ ਮਜਬੂਰ ਹਾਂ ਕਹਿੰਦੇ ਜਿਉਣਿਆ ਤੇਰੀ ਸੇਵਾ ਪ੍ਰਵਾਨ ਹੈ ਤੇਰਾ ਕੋਈ ਕਰਮ ਨਹੀਂ ਤੂੰ ਕੋਈ ਮਾੜਾ ਕਰਮ ਨਹੀਂ ਕਰਿਆ ਤੇਰੀ ਦਿਲ ਦੀ ਸ਼ਰਧਾ ਹੈ ਬਾਜਾਂ ਵਾਲਾ ਸ਼ਰਧਾ ਦੇਖਦਾ ਹੈ ਮਹਿਲ ਮਾੜੀਆਂ ਨਹੀਂ ਦੇਖਦਾ ਰੱਬ ਦੇ ਪਿਆਰੇ ਮਹਿਲ ਮਾੜੀਆਂ ਨਹੀਂ ਦੇਖਦੇ ਉਹ ਤਾਂ ਕੱਖਾਂ ਦੀ ਕੁੱਲੀ ਜੀ ਵੀ ਗੁਜ਼ਾਰਾ ਕਰ ਲੈਂਦੇ ਮਾਰਕੰਡੇ ਤੇ ਕੋਦਕਾਈ ਮਾਰਕੰਡੇ ਰਿਸ਼ੀ ਵਰਗੇ ਜਿਨ੍ਹਾਂ ਨੇ ਲੱਖਾਂ ਸਾਲ ਉਮਰ ਗੁਜ਼ਾਰੀ ਉਹ ਇੱਕ ਸਰਕਰਿਆਂ ਦੀ ਬਸ ਛੱਤ ਥੱਲੇ ਹੀ ਗੁਜ਼ਾਰਾ ਕਰਕੇ ਇਹ ਤਾਂ ਸਾਡੇ ਵਰਗੇ ਹੀ ਜਿਹੜੇ ਮਹਿਲਾਂ 'ਚ ਹੀ ਫਸੇ ਪਏ ਫਿਰ ਉਹ ਵਿਚਾਰ ਉੱਥੋਂ ਕਹਿੰਦੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਉੱਥੋਂ ਸਾਧ ਸੰਗਤ ਤੋਂ ਟਿੰਡ ਮਿਲੀ ਸੀ ਟਿੰਡ ਜਿਹਦੇ ਵਿੱਚ ਅੱਗ ਪਾ ਕੇ ਦਿੱਤੀ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਚੱਲਦੇ ਝਾੜ ਸਾਹਿਬ ਤੋਂ ਹੁੰਦੇ ਹੋਏ ਇੱਕ ਫਕੀਰ ਨੇ ਮਹਾਰਾਜ ਨੂੰ ਕੁਝ ਛਕਣ ਆਦਿਕ ਵਾਸਤੇ ਵੀ ਦਿੱਤਾ ਫਿਰ ਮਹਾਰਾਜ ਮਾਛੀ ਵਾੜੇ ਦੇ ਜੰਗਲਾਂ 'ਚ ਗੁਲਾਬੇ ਖੂਹ ਤੇ ਮਹਾਰਾਜ ਸਾਧ ਸੰਗਤ ਉੱਥੇ ਬੈਠੇ ਨੇ ਉਹ ਰਾਹਾਂ 'ਚੋਂ ਗੁਜ਼ਰਦੇ ਜਾਂਦੇ ਨੇ ਰਾਤ ਹੋ ਗਈ ਮਹਾਰਾਜ ਨੂੰ ਮਾਛੀ ਵਾੜੇ ਦੇ ਜੰਗਲਾਂ 'ਚ ਜਾਂਦਿਆਂ ਨੂੰ ਉਹ ਖੂਹ ਤੇ ਜਾ ਕੇ ਵਿਸ਼ਰਾਮ ਕਰਦੇ ਨੇ ਮਾਹੀ ਪਿੰਡ ਦਾ ਸਰਾਣਾ ਲਾਤੇ ਸਾਰਾ ਪਰਿਵਾਰ ਮਾਹੀ ਪਿੰਡ ਦਾ ਸਰਾਣਾ ਲਾਤੇ ਗਾਉਂਦੇ ਸਾਰਾ ਪਰਿਵਾਰ ਵਾਰ ਕੇ ਮਾਹੀ ਮਾਹੀ ਟਿੰਡ ਸਾਰਾ ਪਰਿਵਾਰ ਵਾਰਿਆ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਰੋੜਾਂ ਤੇ ਹੁੰਦੇ ਹੋਏ ਕੰਡਿਆਂ ਦੀ ਵਿਛਾਈਆਂ ਤੇ ਪੈਂਦੇ ਨੇ ਤੇ ਸਾਧ ਸੰਗਤ ਜਿਨ੍ਹਾਂ ਦੇ ਖੂਹ ਤੇ ਮਹਾਰਾਜ ਵਿਸ਼ਰਾਮ ਕਰਦੇ ਨੇ ਪਤਾ ਲੱਗਿਆ ਵੀ ਕਲੰਗੀਆਂ ਵਾਲੇ ਪਾਤਸ਼ਾਹ ਆਏ ਨੇ ਬਸ ਮੈਂ ਥੋੜੇ ਟਾਈਮ ਸਮਾਪਤੀ ਕਰਨ ਲੱਗੇ ਰਹਾ ਰੱਖੋ ਮਾੜਾ ਮਹਾਰਾਜ ਨੂੰ ਘਰ ਲੈ ਗਿਆ ਵੀ ਸੇਵਾ ਕਰਾਂਗੇ ਕਰਦੇ ਅਸੀਂ ਵੀ ਹਾਂ ਸੋਚਦੇ ਬਥੇਰਾ ਕੁਝ ਲੈ ਤਾਂ ਜਾਂਦੇ ਆ ਘਰੇ ਗੁਰੂ ਮਹਾਰਾਜ ਨੂੰ ਮਾਫ਼ ਕਰਨਾ ਕਹਿੰਦੇ ਮਹਾਰਾਜ ਨੂੰ ਜਾ ਕੇ ਘਰੇ ਸਤਿਕਾਰ ਕਰਦੇ ਨੇ ਮਨ ਵਿੱਚ ਸ਼ੰਕਾ ਆ ਗਈ ਮੁਗਲ ਪਿੱਛੇ ਲੱਗੇ ਹੋਏ ਨੇ ਕਿਤੇ ਅਸੀਂ ਵੀ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਤੇ ਫੜੇ ਜਾਣ ਅਸੀਂ ਵੀ ਨਾ ਫੜੇ ਜਾਈਏ ਬੋਲੋ ਸਤਿਨਾਮ ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸਰੋਪਾ ਪਾਤਾ ਸਾਧ ਸੰਗਤ ਭੇਟ ਕਰਤਾ ਸਰੋਪੇ ਦਾ ਅਰਥ ਹੁੰਦਾ ਵੀ ਹੁਣ ਚਲੇ ਜਾਓ ਸਰੋਪਾ ਪਾਤਾ ਮਹਾਰਾਜ ਸਮਝ ਕੇ ਮਹਾਰਾਜ ਚੱਲ ਦੇਖੋ ਦੀਨ ਦੁਨੀ ਦਾ ਬਾਲੀ ਅੱਜ ਉਹ ਝਾੜਾਂ ਕੰਡਿਆਂ 'ਚ ਹੁੰਦਾ ਹੋਇਆ ਜਾਂਦਾ ਉੱਥੇ ਗਾਂ ਫਿਰ ਮਹਾਰਾਜ ਨੂੰ ਗਨੀ ਖਾਂ ਨਵੀ ਖਾਂ ਮਿਲੇ ਬੜੇ ਸ਼ਰਧਾਲੂ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਹੁਣ ਕਿਵੇਂ ਨਿਕਲੋਗੇ ਚਾਰੋਂ ਪਾਸੋਂ ਤਾਂ ਮੁਗਲਾਂ ਨੇ ਘੇਰਾ ਪਾ ਲਿਆ ਕਹਿੰਦੇ ਮਹਾਰਾਜ ਫਿਰ ਨਵੀ ਗਨੀ ਖਾਂ ਨਵੀ ਖਾਂ ਇੱਕ ਸੋਹਣਾ ਆਸਣ ਲੈ ਕੇ ਆਉਂਦੇ ਨੇ ਵਿਛਾ ਕੇ ਮਹਾਰਾਜ ਨੂੰ ਬਸਤਰ ਤੁਰਕੀਆਂ ਦਾ ਬਾਣਾ ਨੀਲ ਬਸਤਰ ਲੈ ਕੱਪੜੇ ਪਹਿਰੇ ਤੁਰਕ ਪਠਾਣੀ ਫਿਰ ਗੁਰੂ ਨਾਨਕ ਪਾਤਸ਼ਾਹ ਨੇ ਤੁਕ ਰਚੀ ਹੈ ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਿਰ ਤੁਕ ਰਚੀ ਹੈ ਨੀਲ ਬਸਤਰ ਲੈ ਕੱਪੜੇ ਪਠਾਰੇ
तुर्क पठानी अमल गया। तुरकां दे वस्त्र पहन के महाराज उच्चदा पीर बन के गुरु गोबिंद सिंह महाराज सच्चे पातशाह वासन ते बह गए ते होका दंदे जांदे ने। जांदा पीर हिंदुआं दा, जांदा पीर हिंदुआं दा, जांदा पीर हिंदुआं दा मुगलो अपना जोर लगा लो, पीर हिंदुआं दा मुगलो अपना जोर लगा लो, जोर लगता है मुगलो आ जाता है हिंदुस्तान का उचदा पीर, हिंदू तो भाव उचदा पीर। तुरकां दा बाणा पहनिया कहिंदे जदों महाराज निकले पूरे मुगल खड़े ने। केरा पा लिया कहिंदे केड़ा पीर जांदा है थले दा लाहो, कहिंदे महाराज ने इतिहास दसदा फिर उत्ते इक रात कट्टणी पई। मुगल कहिंदे बिना तसली तो जान नहीं दिंदे, सानू की पता उचदा पीर है। कहिंदे लियाओ मौलवी जिहड़े हामी भर भी उचदा पीर। कहिंदे फिर महाराज ने तीन मौलवियां दे नाम ले श्रद्धालुआं दे। एक रात महाराज ने उत्थे रखिया, परख भी कीती। की परख कीती? कहिंदे जे उचदा पीर है सच्चा मुसलमान है साडे नाल बह के मास छके। बोलो सतनाम। क्यों मुसलमान का सुभाव है मास नूं पचाले रख लैंदे ने फिर आले दुआले बह के खांदे ने। गुरु गोबिंद सिंह महाराज ने वचन किया दया सिंह जी कहते जाके कह दो भी साढ़े पीर ने तो रोजे रखे हुए ने तुसी छके आओ। बोलो सतनाम। फिर उत्थे महाराज ने कहा तप प्रसाद भरम का नाश, उन्हू प्रसाद बनाता ऐसी कृपा दृष्टि की। कहते साडे वालों आ श्री साहब भेट कर दो, अज तो श्री साहब गुरु की जीव होएगी तो असी आ श्री साहब नाल भोग लगते हैं। फिर अगले दिन वो मुगल ने बुलाए सी जिहड़े काजी महाराज ने, उन्होंने हामी भरी है मुगला छड़ दे जे एक भी वचन करता सारा राज गर्क कर देना, एडा उचदा पीर है। फिर उतों महाराज चलते हुए गनी नबी खान आलमगीर शहर उथे पहुंचते ने। फिर उथे आके महाराज गाह तुरते जाते हुए गुरुद्वारा टालियाणा साहब बने, उथे एक पीर कोले पहुंचते ने। क्यों महाराज जिथे भी गए कमाइया वाले महापुरशा पास उत्थे जाके एक थड़े ते बैठे ने। नूरा माही नाल है महाराज, महाराज के प्यारे भी मिले वो माछी बाड़े के जंगल विच। फिर महाराज गुरु गोबिंद सिंह जी ख्याल लिखते ने, ख्याल पातशाही दसना मित्र प्यारे नू हाल मरीदां दा कहना, तुद बिन रोग रजाइयां दे रोग, नाग नवासां दे सूल सराही खंजर प्याला, बिंग गुसाइयां दा यारड़े दा साना, पट खेड़ियां दा पट खेड़ियां दा। पाणे दे विच गुरु गोबिंद सिंह महाराज ओ कंडियां दी सेजां ते भी सोए, सानू यारड़े दा सत्र चंगेरा पट रहना खेड़ियां दा। तो मेरे को टाइम नहीं, मैं निधारना पढ़ता रहो विचार। फिर उथे महाराज ने नूरा माही भेजिया,
ਕਹਿੰਦੇ ਖਬਰ ਤਾਂ ਲੈ ਕੇ ਆ ਵੀ ਕੀ ਹੋ ਰਿਹਾ ਹੈ। ਨੂਰਾ ਮਾਹੀ ਆਪਣੀ ਭੈਣ ਕੋਲੇ ਸਰਹੰਦ ਗਿਆ ਸੀ, ਜਿਹੜੀ ਬੜੇ ਸਦਮੇ 'ਚ ਬੈਠੀ ਹੈ, ਸਰਹੰਦ ਦੀ ਇੱਟ ਚੁੱਕ ਲਿਆਈ ਸੀ ਵੀ ਆਹ ਨੀਹਾਂ ਵਿੱਚ ਚਿਣ ਕੇ ਵਜੀਦੇ ਨੇ ਛੋਟੇ ਸਾਹਿਬਜ਼ਾਦੇ ਸ਼ਹੀਦ ਕੀਤੇ ਨੇ। ਐ ਵੀਰਾ ਐ ਨੂਰਾ ਮਾਹੀ, ਨੂਰਾ ਮਾਹੀ ਦੀ ਧਾਂ ਨਿਕਲ ਗਈ ਸਾਹ ਸਾਹ ਵੀ ਐਡੇ ਜ਼ਾਲਮੀ ਕੰਨਾਂ 'ਚ ਚਿਣ ਕੇ ਸ਼ਹੀਦ ਕਰਦਾ ਭੱਜਿਆ ਜਾਂਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਟਾਹਲੀਆਣਾ ਸਾਹਿਬ ਬੈਠੇ ਨੇ, ਤੇਰੇ ਟੁੱਟ ਗਏ ਜਿਗਰ ਦੇ ਟੋਟੇ, ਨੂਰਾ ਮਾਹੀ ਰੋ ਰੋ ਦੱਸ, ਟੁੱਟ ਗਏ ਜਿਗਰ ਦੇ ਟੋਟੇ, ਨੂਰਾ ਮਾਹੀ ਰੋ ਰੋ ਦੱਸ ਦਾ ਮਹਾਰਾਜ। ਨੂਰਾ ਮਾਹੀ ਰੋ ਰੋ ਦੱਸ ਰਹੇ ਹੈ ਤੇ ਮਹਾਰਾਜ ਦੇ ਹੱਥ ਵਿੱਚ ਇੱਕ ਤੀਰ ਹੈ, ਤੀਰ। ਗੁਰੂ ਗੋਬਿੰਦ ਸਿੰਘ ਮਹਾਰਾਜ ਖਿਆਲ ਵਿੱਚ ਸ਼ੁਕਰਾਨਾ ਕਰਦੇ ਨੇ, ਸੱਚੇ ਪਾਤਸ਼ਾਹ ਮੈਂ ਤਾਨਾ, ਤੂੰ ਮੈਨੂੰ ਚਾਰ ਲਾਲ ਬਖਸ਼ੇ, ਉਹ ਵੀ ਸੰਤ ਸਿਪਾਹੀ ਬਖਸ਼ੇ, ਬੋਲੋ ਸਤਨਾਮ। ਚਾਰੇ ਮੇਰੇ ਨਾਲ ਇਤਿਹਾਸ ਦੱਸਿਆ, ਔਰੰਗਜ਼ੇਬ ਦੇ ਸਮੇਂ ਅਖਬਾਰ ਛਪਦਾ ਹੁੰਦਾ ਸੀ, ਜਦੋਂ ਬਾਬਾ ਅਜੀਤ ਸਿੰਘ ਜੀ ਸ਼ਹੀਦ ਹੋਏ ਨਾ, ਅੱਜ ਤੱਕ ਇੰਨੇ ਕਿਸੇ ਯੋਧੇ ਦੇ ਕਿੰਨੇ ਯੋਧੇ ਹੋ ਗਏ, ਇੰਨੇ ਫੱਟ ਨਹੀਂ ਲੱਗੇ। 392 ਤੋਂ ਉੱਤੇ ਫੱਟ ਸੀ ਬਾਬਾ ਅਜੀਤ ਸਿੰਘ ਮਹਾਰਾਜ ਦਾ। ਇੰਨੇ ਫੱਟ ਨਹੀਂ ਲੱਗੇ, ਇੰਨੀ ਛੋਟੀ ਉਮਰ ਦੇ ਵਿੱਚ ਚਾਰ ਪੁੱਤਰ ਸੀ ਬਖਸ਼ੇ ਪਰਮਾਤਮਾ ਨੇ, ਜੋੜਾ ਜੋੜਾ ਕਰਕੇ ਵਾਰਿਆ ਮੈਂ। ਤੁਸੀਂ ਮਤ ਸ਼ਹਿਨਸ਼ਾਹ ਮੈਨੂੰ ਕਹੋ ਸਿੰਘੋ, ਕਰਜ਼ਾ ਕਿਸ਼ਤਾਂ ਵਿੱਚ ਉਤਾਰਿਆ ਮੈਂ। ਗੁਰੂ ਗੋਬਿੰਦ ਸਿੰਘ ਮਹਾਰਾਜ ਤੇਰੀ ਲਿਖਤ ਕਿੰਨੀ ਹੈ, ਕਿਸੇ ਕਵੀ ਦੀ ਲਿਖਤ ਵਿੱਚੋਂ ਕੀ ਰਸ ਲੱਭਦਾ, ਕਿਸੇ ਕਵੀ ਦੇ ਵਿੱਚੋਂ ਕੀ ਰਸ ਲੱਭਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਵਿਤਾ ਦੇ ਵਿੱਚੋਂ 9 ਦੇ 9 ਰਸ ਲੱਭਦੇ ਸੀ, ਬੋਲੋ ਸਤਨਾਮ। ਫਿਰ ਉੱਥੋਂ ਮਹਾਰਾਜ ਨੇ ਘਾਹੀ ਦਾ ਬੂਟਾ ਪੱਟ ਕੇ ਕਿਹਾ, ਕਹਿੰਦੇ ਲਓ ਅੱਜ ਤੋਂ ਇਹ ਜ਼ਾਲਮਾਂ ਦਾ ਵੀ ਨਾਸ਼ ਹੋ ਜੂ, ਜੜ ਪੱਟੀ ਜਾਊਗੀ। ਮਹਾਰਾਜ ਕਹਿ ਕੇ ਆਏ ਸੀ, ਵਜ਼ੀਰ ਖਾਂ ਸੀ ਆਪਦਾ ਬੰਦਾ ਭੇਜਾਂਗੇ। ਫਿਰ ਮਹਾਰਾਜ ਉੱਥੋਂ ਦੀਨੇ ਕਾਂਗੜ ਚਲੇ ਗਏ, 3 ਮਹੀਨੇ ਰਹੇ, ਫਿਰ ਉੱਥੇ ਜ਼ਫਰਨਾਮਾ ਲਿਖਿਆ। ਸਾਧ ਸੰਗਤ, ਉਹ ਗੁਰੂ ਕਿੰਨੀ ਸ਼ਕਤੀ ਦਾ ਮਾਲਕ ਹੋਏਗਾ ਜਿਹਦੀ ਕਲਮ ਦੇ ਨਾਲ ਹੀ ਮਹਾਰਾਜ ਨੇ ਜ਼ਫਰਨਾਮਾ ਲਿਖ ਕੇ ਔਰੰਗਜ਼ੇਬ ਨੂੰ ਮਾਰਤਾ ਸੀ, ਬੋਲੋ ਸਤਨਾਮ। ਔਰੰਗਜ਼ੇਬ ਜ਼ਫਰਨਾਮਾ ਫੜਦਾ ਨਹੀਂ ਸੀ, ਕਿਉਂ? ਭਾਈ ਦਇਆ ਸਿੰਘ ਹੋਰਾਂ ਨੂੰ ਭੇਜਿਆ ਸੀ ਮਹਾਰਾਜ ਨੇ ਵੀ ਜ਼ਫਰਨਾਮਾ ਦੇ ਕੇ ਆਓ। ਖੜੇ ਨਾ ਗੇਟ ਤੇ ਬੈਠੇ ਰਹੇ। ਫਿਰ ਮਹਾਰਾਜ ਔਰੰਗਜ਼ੇਬ ਵੀ ਕੋਈ ਘੱਟ ਕਮਾਈ ਵਾਲਾ ਸੀ, ਉਰੇ ਬੈਠਿਆ ਜਿਵੇਂ ਉਰੇ ਬੈਠਿਆ ਨਾ, ਮੱਕੇ ਮਸ਼ੀਰੇ ਜਾ ਕੇ ਨਮਾਜ਼ ਅਦਾ ਕਰਿਆ ਹੁੰਦਾ ਸੀ ਸਰੀਰ ਚੋਂ ਨਿਕਲ ਕੇ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪੁਕਾਰ ਪਹੁੰਚੀ, ਭਾਈ ਦਇਆ ਸਿੰਘ ਮਹਾਰਾਜ ਕਹਿੰਦੇ ਵੀ ਫੜਦਾ ਨਹੀਂ ਜ਼ਫਰਨਾਮਾ ਹੁੰਦਾ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਹੜੀ ਸੁਰਤ ਵਿੱਚ ਔਰੰਗਜ਼ੇਬ ਜਾਂਦਾ ਸੀ, ਮਹਾਰਾਜ ਸਣੇ ਘੋੜੇ ਚਲੇ ਗਏ ਮੱਕੇ, ਬੋਲੋ ਸਤਨਾਮ। ਉਦਨ ਫਿਰ ਕਹਿੰਦੇ ਔਰੰਗਜ਼ੇਬ ਮਹਾਰਾਜ ਦਾ ਸਿੱਖ ਬਣਿਆ, ਮੈਂ ਤਾਂ ਜ਼ੁਲਮੀ ਢਾ ਗਿਆ, ਕਹਿਰ ਕਮਾ ਗਿਆ, ਉਦਨ ਸਿੱਖ ਬਣ ਗਿਆ ਔਰੰਗਜ਼ੇਬ। ਕਹਿੰਦੇ ਜਾ ਕੇ ਫੜ ਜ਼ਫਰਨਾਮਾ, ਆ ਸਾਡੀ ਕਟਾਰ ਰੱਖ ਲੈ, ਸਾਡੇ ਸਿੰਘਾਂ ਨੂੰ ਕਟਾਰ ਦੇ ਕੇ ਵਾਪਸ ਭੇਜਦੀ, ਮੈਂ ਸਮਝੂ ਤਾਂ ਜ਼ਫਰਨਾਮਾ ਫੜ ਲਿਆ। ਫਿਰ ਔਰੰਗਜ਼ੇਬ ਡਰ ਕੇ ਜ਼ਫਰਨਾਮਾ ਫੜਦਾ, ਫਿਰ ਪ੍ਰਸ਼ਨ ਕਰਦਾ ਭਾਈ ਦਇਆ ਸਿੰਘ ਜੀ ਨੂੰ, ਕਹਿੰਦੀ ਮੈਂ ਸੁਣਿਆ ਤੁਹਾਡੇ ਗੁਰੂਆਂ 'ਚ ਕਰਾਮਾਤ ਬਹੁਤ ਹੈ। ਭਾਈ ਦਇਆ ਸਿੰਘ ਮਹਾਰਾਜ ਕਹਿੰਦੇ ਸਾਡੇ ਗੁਰੂਆਂ 'ਚ ਤਾਂ ਕਰਾਮਾਤ ਕੀ, ਸਾਡੇ ਤਾਂ ਕੁੱਤਿਆਂ 'ਚ ਵੀ ਕਰਾਮਾਤ ਹੈ, ਬੋਲੋ ਸਤਨਾਮ। ਕਹਿੰਦੇ ਕੁੱਤਿਆਂ 'ਚ ਕਰਾਮਾਤ, ਕਹਿੰਦੇ ਜ਼ਾਹਰ ਕਰਕੇ ਦਿਖਾਓ, ਕਰੋ ਜ਼ਾਹਰ। ਕਹਿੰਦੇ ਕੁੱਤਾ ਹੈ ਤੁਹਾਡੇ ਕੋਲ? ਕਹਿੰਦੇ ਹਾਂਜੀ। ਕਿਉਂ? 2 ਮਹੀਨੇ ਹੋ ਗਏ ਸੀ ਜ਼ਫਰਨਾਮਾ ਨਹੀਂ ਸੀ ਫੜਦਾ, ਕੁੱਤਾ ਗਿਝਿਆ ਹੋਇਆ ਸੀ ਕੋਲ, ਰੋਟੀ ਆਦਿਕ ਪਾ ਦਿੰਦੇ ਭਾਈ ਦਇਆ ਸਿੰਘ ਜੀ ਨੇ। ਕਹਿੰਦੇ ਕੁੱਤੇ ਨੂੰ ਬੁਲਾਇਆ,
ਸਾਧ ਸੰਗਤ ਔਰੰਗਜ਼ੇਬ ਨੂੰ ਸੱਚ ਕਰਕੇ ਜਾਣਿਓ ਉੱਤੇ ਨੇ ਆਪਣੀ ਭਾਸ਼ਾ ਵਿੱਚ ਸਾਰਾ ਜ਼ਫਰਨਾਮਾ ਪੜ੍ਹ ਕੇ ਸੁਣਾਤਾ ਕਹਿੰਦੇ ਔਰੰਗਜ਼ੇਬਾ ਕੁੱਤਾ ਮੈਂ ਨਹੀਂ ਕੁੱਤਾ ਤੂੰ ਹੈ ਬੋਲੋ ਸਤਨਾਮ ਗੁਰੂ ਗੋਬਿੰਦ ਸਿੰਘ ਮਹਾਰਾਜ ਬਸ ਜ਼ਫਰਨਾਮਾ ਪੜ੍ਹ ਕੇ ਫਿਰ ਔਰੰਗਜ਼ੇਬ ਮਰ ਗਿਆ ਸੀ ਥੋੜੇ ਟਾਈਮ ਬਾਅਦ ਫਿਰ ਉੱਥੋਂ ਮਹਾਰਾਜ ਹਜ਼ੂਰ ਸਾਹਿਬ ਦੀ ਧਰਤੀ ਵੱਲ ਜਾਂਦੇ ਨੇ ਉੱਥੇ ਫਿਰ ਸੰਤ ਮਾਧੋ ਦਾਸ ਨੂੰ ਬੰਦਾ ਸਿੰਘ ਬਣਾਉਂਦੇ ਨੇ ਉਹਦੇ ਡੇਰੇ 'ਚ ਜਾ ਕੇ ਮਹਾਰਾਜ ਨੇ ਸਿੰਘਾਂ ਨੇ ਕਿਹਾ ਮਹਾਰਾਜ ਭੁੱਖ ਲੱਗੀ ਹੈ ਮਹਾਰਾਜ ਨੇ ਉਹਨੂੰ ਸਮਝਾਉਣ ਦੀ ਖਾਤਰ ਸਿੱਖੋ ਧਿਆਨ ਦਿਓ ਸਮਝਾਉਣ ਦੀ ਖਾਤਰ ਉੱਥੇ ਫਿਰ ਮਹਾਰਾਜ ਨੇ ਭੁੰਨਿਆ ਮਾਸ ਮਾਧੋ ਦਾਸ ਨੇ ਕਿਹਾ ਵੀ ਕੋਈ ਐਸਾ ਕਿਹੜਾ ਆ ਗਿਆ ਮੇਰਾ ਡੇਰਾ ਭ੍ਰਸ਼ਟ ਕਰਤਾ ਬੜੀਆਂ ਸ਼ਕਤੀਆਂ ਦਿਖਾਈਆਂ ਗੁਪਤ ਪੀਰ ਭੇਜੇ ਕਹਿੰਦੇ ਤਾਂ ਮੱਝਾਂ ਮੁੱਧਾ ਮਾਰ ਦਿਓ ਕਿਹੜਾ ਪੀਰ ਆਇਆ ਕਹਿੰਦੇ ਸਾਧਨ ਜਿਉਂ ਹੀ ਉਹ ਪੀਰ ਗੁਪਤ ਮੰਜਾ ਚੱਕਣ ਲੱਗੇ ਮੰਜਾ ਚਾਰ ਚਾਰ ਗੱਜ ਧਰਤੀ 'ਚ ਕੱਸ ਗਿਆ ਕਹਿੰਦਾ ਜੇ ਚੱਕਿਆ ਨਹੀਂ ਜਾਂਦਾ ਪਲਟਾਇਆ ਨਹੀਂ ਜਾਂਦਾ ਕਹਿੰਦੇ ਤਾਂ ਨੂੰ ਚੱਕ ਕੇ ਮਾਰੋ ਮਾਰੋ ਸਤਸੰਗ ਚਾਰ ਗੱਜ ਮੰਜਾ ਕਹਿੰਦੇ ਉਤਾਂਹ ਹੋ ਗਿਆ ਚੱਕਿਆ ਨਹੀਂ ਗਿਆ ਈਨ ਮੰਨੇਗੀ ਫਿਰ ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਬੰਦੇ ਸਿੰਘ ਬਹਾਦਰ ਨੇ ਮਾਧੋ ਦਾਸ ਤੋਂ ਮਹਾਰਾਜ ਨੇ ਯਾਦ ਕਰਾਇਆ ਤੂੰ ਕਹਿੰਦੀ ਇੰਨੀ ਕੁ ਖੂਨ ਦੀ ਗੱਲ ਕਰਦਾ ਸਾਡੇ ਨਾਲ ਜਾਲਮਾਂ ਨੇ ਕਿੱਥੇ ਕਿੱਥੇ ਖੂਨ ਨਹੀਂ ਵਗਾਏ ਸਰਸਾ ਨਦੀ ਦੇ ਖੂਨ ਵਗਾਏ ਮੇਰਾ ਪਰਿਵਾਰ ਖੇਰੂ ਖੇਰੂ ਹੋ ਗਿਆ ਫਿਰ ਮਾਧੋ ਦਾਸ ਨੂੰ ਆਪਣਾ ਬਚਪਨ ਯਾਦ ਆਉਂਦਾ ਜਿੱਥੋਂ ਬਰਾਗੀ ਹੋ ਕੇ ਆਇਆ ਸੀ ਇੱਕ ਹਿਰਨ ਦੇ ਤੀਰ ਵੱਜਿਆ ਸੀ ਕਹਿੰਦੇ ਤੂੰ ਨਹੀਂ ਕਰਿਆ ਬਸ ਉੱਥੋਂ ਐਸਾ ਵੀਰ ਰਸ ਭਰਿਆ ਨੇਤਰਾਂ ਦੇ ਨਾਲ ਫਿਰ ਉਹ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੀ ਇੱਟ ਦੇ ਇੱਟ ਨਾਲ ਇੱਟ ਖੜਕਾਈ ਬੋਲੋ ਸਤਨਾਮ ਬਸ ਇੱਕੋ ਹੀ ਹੁਕਮ ਦਿੱਤਾ ਹੈ ਸਿੰਘ ਉਹ ਸਿਰ ਦੇ ਤਰਨ ਨਾ ਛੱਡੇ ਨੀਹਾਂ ਵਿੱਚੋਂ ਲਾਲ ਹੋ ਸਿਰ ਦੇ ਤਰਨ ਨਾ ਛੱਡੇ ਨੀਹਾਂ ਵਿੱਚੋਂ ਲਾਲ ਹੋ ਉੱਥੋਂ ਫਿਰ ਬੰਦਾ ਸਿੰਘ ਬਹਾਦਰ ਨੂੰ ਮਹਾਰਾਜ ਨੇ ਤੋਰਿਆ ਫਿਰ ਸਾਧ ਸੰਗਤ ਉਸੇ ਇੱਟ ਦੇ ਨਾਲ ਬੰਦਾ ਸਿੰਘ ਬਹਾਦਰ ਨੇ ਵਜੀਦੇ ਖਾਂ ਨੂੰ ਘੜੀਸ ਘੜੀਸ ਕੇ ਮਾਰਿਆ ਬੋਲੋ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਸ਼ਹਾਦਤ ਦਾ ਫਿਰ ਉਹਨੂੰ ਮੁੱਲ ਦੱਸਿਆ ਵੀ ਆ ਐ ਸਿੰਘਾਂ ਦੀਆਂ ਡੁੱਲੇ ਹੋਏ ਕਹਿੰਦੇ ਡੁੱਲਦਾ ਖੂਨ ਸ਼ਹੀਦਾਂ ਦਾ ਤਕਦੀਰ ਬਦਲਦੀ ਕੌਮਾਂ ਦੀ ਸੋ ਐਡਾ ਮਹਾਨ ਇਤਿਹਾਸ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਜੋੜਾ ਜੋੜਾ ਕਰਕੇ ਆਪਣੇ ਪੁੱਤਰ ਵਾਰ ਤੇ ਪਿਤਾ ਵਾਰਿਆ ਮਾਂ ਵਾਰੀ ਠੰਡੇ ਬੁਰਜ ਵਿੱਚ 80 ਸਾਲ ਤੋਂ ਉੱਤੇ ਉਮਰ ਸੀ ਮਾਤਾ ਗੁਜਰੀ ਦੀ ਸਾਤੋਂ ਅਰਜਾਈਆਂ ਲੈ ਕੇ ਤੁਰਿਆ ਨਹੀਂ ਜਾਂਦਾ ਗੋਡਿਆਂ ਤੋਂ ਪਰ ਜਿਗਰਾ ਸੀ ਮਾਤਾ ਗੁਜਰੀ ਦਾ ਧੰਨ ਜਣੇਂਦੀ ਮਾਂ ਉਹ ਆਏ ਸਫਲ ਸੀ ਉਹਨੂੰ ਕਹਾਂਗੇ ਵੀ ਜਣੇਂਦੀ ਮਾਂ ਉਹ ਧੰਨ ਹੈ ਇੱਥੇ ਪੁੱਤ ਜੱਜ ਲੱਗ ਜੇ 30 ਘਰਾਂ 'ਚ ਗਣਿਆ ਦਿੰਦੇ ਆ ਪਰ ਅਸਲੀ ਮਾਤਾ ਸਫਲ ਉਹ ਹੈ ਸੂਰਾ ਸੋ ਪਹਿਚਾਨੀ ਜੋ ਲਰੈ ਦੀਨ ਕੇ ਆ ਗਾਉਣ ਵਜਾਉਣ ਤੁਸੀਂ ਸੂਰਮਾ ਬਣਾ ਦਿੰਦੇ ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛੱਡੇ ਉਹ ਹੈ ਸੂਰਮਾ ਐਸੇ ਮਹਾਨ ਸੂਰਮਿਆਂ ਦੀ ਯਾਦ ਵਿੱਚ ਬੈਠੇ ਮੰਨਦੇ ਆ ਤੁਰਿਆ ਰਹਾਂ ਤੇ ਮੈਂ ਪਿਛਲੀ ਵਾਰ ਵੀ ਬੋਲ ਕੇ ਗਿਆ ਸੀ ਭਾਈ ਜੇ ਉਹਨਾਂ ਦੀਆਂ ਯਾਦਾਂ ਮਨਾਉਂਦੇ ਹੋ ਘੱਟੋ ਘੱਟ ਪਹਿਲਾਂ ਕੇਸ ਦਾ ਪ੍ਰਕਾਸ਼ ਕਰ ਲਿਆ ਇਹ ਮਾੜੇ ਹਾਲ ਹੁੰਦੇ ਜਾਂਦੇ ਨੇ ਸਾਡੇ ਜਦੋਂ ਮੈਂ ਆਇਆ ਨਾ ਮੇਰੇ ਬਚਨ ਯਾਦ ਆ ਗਿਆ ਸੰਤ ਮਹਾਰਾਜ ਦਾ ਸਿਓੜੇ ਵਾਲੇ ਮਹਾਂਪੁਰਖ ਜਦੋਂ ਪਹਿਲੀ ਵਾਰ ਦੜਬੇ ਇਲਾਕੇ ਵਿੱਚ ਗਏ ਨੇ ਨਾ ਉੱਥੇ ਵੀ ਆਹੀ ਹਾਲ ਸੀ ਬੀਬੀ ਉਹ ਕੋਈ ਜੋੜਾ ਲਈ ਆਉਂਦਾ ਕਿਸੇ ਜਵਾਕ ਦਾ ਸਿਰ ਨਹੀਂ ਢੱਕਿਆ ਉਹਨਾਂ ਦੜਬੇ ਵਾਲੇ ਲੋਕ ਕੋਈ ਪਤਾ ਨਹੀਂ ਸੀ ਕਦੇ ਸੰਗਤ ਨਹੀਂ ਸੀ ਹੋਈ ਉਹ ਦੀਵਾਨਾਂ 'ਚ ਫੱਟੀਆਂ ਲੈ ਲੈ ਕੇ ਬਹਿ ਗਏ ਮਹਾਂਪੁਰਖਾਂ ਨੇ ਬਚਨ ਕਰਿਆ ਕਹਿੰਦੇ ਭਾਈ ਟਿੱਬਿਆਂ ਦੇ ਪਾਣੀ ਤਾਂ ਔਖਾ ਹੀ ਚੜੂਗਾ ਬੋਲੋ ਸਤਨਾਮ ਤੇ ਅਸੀਂ ਤਾਂ ਗੜਾਂ 'ਚ ਬੈਠੇ ਹਾਂ ਬਾਬਾ ਤਰ ਸਿੰਘ ਮਹਾਰਾਜ ਦਾ ਇਲਾਕਾ ਹੋਵੇ ਸਾਨੂੰ ਸੋਝੀ ਨਾ ਹੋਵੇ ਹੋਵੇ ਹੈ ਕਿ ਆਏ ਅਸੀਂ ਸ਼ਹੀਦਾਂ ਦੇ ਇੱਥੇ ਨੰਗੇ ਸਿਰ ਫਿਰੀ ਜਾਂਦੇ ਹਾਂ ਕੋਈ ਫਾਇਦਾ ਨਹੀਂ ਹੈ
जे उन्हां दी जात नहीं चलना, उन्हां दे कहे ते नहीं चलना, रहनी रहे सोई सिख मेरा ओ साहिब मैं रहत प्यारी मुझको सिख प्यारा। सिख प्यारा नहीं हैगा महाराज कहिंदे मैनूं, मैं तां रहत प्यारी है। इस रहत विच तां गुरु गोबिंद सिंह महाराज ने सारा कुछ ही वारता, अपने प्यारे प्यारे शहीद सिंह, अपने प्यारे पंज प्यारे मुक्ते वारते साहिब सिंह की उन्हां दीआं कुर्बानियां नूं याद करांगे। मैं इत्थे विश्राम लावां। अज का इतिहास है गुरु गोबिंद सिंह महाराज माछीवाड़े के जंगलों अज रात कटते हैं, नौ पौ का दिन है। सच्चे पातशाह महान ने तेरिया कुर्बानिया, आओ नाम साहब पढ़ के मैं समाप्ति। गुरु गोबिंद सिंह महाराज एक बोधी ना महाराज दी महिमा लिखन लग गया, उन्हूं नाल दे कहन तू होवे बोधिया जैनिया का, तू लिखदा गुरु गोबिंद सिंह महाराज की मड़ियाई अपने गुरु की लिखी। वो कहिंदा छड्डो जान दिओ मैनू, गुरु गोबिंद सिंह महाराज तो बड़ा कोई पीर ही नहीं नजर आउंदा। बोलो सतनाम। कलम तो लिखदा की लिखा, राजान राज देवान दे उपमा महान, सच्चे पातशाह की तेरी उपमा लिख लिया। उत्ते फिर वो अपनी कलम चो लिखदा गुरु गोबिंद सिंह महाराज सच्चे पातशाह खीरली धारना पढ़ो पढ़ो, फिर आनंद साहब समाप्ति अरदासा होणगियां। गुरु गोबिंद सिंह महाराज सच्चे पातशाह, ओ राजा जोगी ते फकीर निमाणा, ऐसा गुरु खालसे दा, जोगी ते फकीर निमाणा, ऐसा गुरु खालसे दा, ऐसा गुरु खालसे गुरु गोबिंद सिंह वर्गा ना कोई होया ना कोई होना, गुरु गोबिंद सिंह वर्गा ना कोई होया ना किसी होना प्यारे, ना कोई होया ना किसे होना, ना कोई होया ना किसे होना, ना कोई होया ना किसे, गुरु गोबिंद सिंह वर्गा ना कोई होया ना किसे होना, गुरु गोबिंद सिंह वर्गा ना कोई होया ना किसे होना, तेरे कवन कवन गुण कह कह गावा तू साहेब मुनि, तुमरी महिमा वर्ण न सकूं तू ठाकुर ऊच भगवाना, ऊच भगवाना उस बेअंत परमेश्वर दी की महिमा करिए, जिन्नी थोड़ी है उन्नी महिमा, जिन्नी कर ली है उन्नी गुरु दे प्यारियां दे गुरु दे जस थोड़े ने। आओ रल मिल के उन्हां दीआं यादां सदा ही जुड़े रहा करो, किते ना हो भी कले पहुंच ही याद करना। गुरु का फर्ज है, गुरु दे सिख का फर्ज है, साध संगत अपने गुरु दीआं कुर्बानियां नूं हमेशा याद रखे। स्वास स्वास सिमरन दे नाल नाल उस महान शहीदां नूं याद रखिया करो, दाड़ी दाड़े प्रकाश करो, बाणी बाणे दे धारनी हो, महाराज साडे ते होर भी कृपा करनगे, ठीक है कि नहीं। अगले साल नूं जिन्ने बैठे हो मैं बेनती करदा महाराज दी हजूरी विच कोई हुक्म तां नहीं, दाड़े प्रकाश करो, ऐ वधिया नहीं लगदे तुसीं, भेड़ां तो माड़ा हाल है, भेड़ नूं भी चार वैने फुड़ के मन्नदे ने, ते सानूं फड़न दी लोड़ ही नहीं पैंदी, असीं आप ही मनाई जांदे आ। बोलो सतनाम। मनाउने आ कि नहीं,
महाराज की सिक्ख्या चलियो रहनी रहे सोई सिख मेरा महाराज कहते मैं तो वह प्यारा लगता है जिहड़ा रहनी विच रहे सिक्खी के सिद्धांतां ते चले आओ आनंद साहब पढ़ो गज बज के बहुत प्यार नहीं अज मेरा दीवान सी पटियाले संगतां दे प्रेम जागे हुण मैं पटियाले नूं जाणा है तूं इसे तरह संगतां प्रेम बनाओ होर भी महाराज सत्कार करना सिखो बीबीओ अशहीदी दिहाड़ियां च अपना थोड़ा जिहा छड्ड दिया करो लिपा पोची है कि नहीं सादा रहना सिखो सादगी परमेश्वर दे ठीक है हार श्रृंगार गुरु अर्जन देव महाराज ने भी लिखे है इहदे बारे कोई माड़ा नहीं कहा पर इस समय के हिसाब नाल एक जी चंगी लगी जे मैं मर गया ते लाल पग बन के जावां चंगा थोड़ा लगूगा है इसे करके वह महान शहीदां नूं याद मन विच बसा के वध तों वध नितनेम बाणी भजन सिमरन करिया करो महाराज थोड़े ते देखियो फिर दिन दुगुणी रात चौगुणी तरक्कियां देणगे मां ने संदूक खोलता कपड़े चकने चक लियो जिन्हें रखने वह भी रख दियो